वारस बुले वर्गे बैठे हंस विसार पंजाबी ने किस तरह अखा माँ बोली दे बरखरदार पंजाबी ने बालां दे मूँह जेड़े अखर चोगे वांगू पौने सी उन्हां बदले फटफड़ उबड़ तुंदे यार पंजाबी ने अचन चेती वीना मेरे मत्थे लावी उन्हां नूं जेड़े भी इस धरती उत्ते बदबूदार पंजाबी ने ख्वाजा फरीद मुहम्मद वारस नानक बुल्ला बाहू लाल ये पंजाबी उच्चे सुच्चे सिरदार पंजाबी ने अपनी बोली बोलन वेले जिन्हां दे सा सुखदे ने बाबा नजमी दे दे फतवा ओ गद्दार पंजाबी ने बाबा नजमी दे दे फतवा ओ गद्दार पंजाबी ने। बाबा नजमी साहब दियां इन्हां बहुत ही खूबसूरत लाइनां दे नाल मैं हाजिर हाँ जी जगतार सिंह जग्गी। तो सब तो पहला जस पंजाबी देखने वाले तो पंजाबी माँ बोली नूं प्यार करन वाले प्यारे प्यारे पंजाबियों नूं मेरे वालों हमेशा की तरह प्यार भरी सत श्री अकाल नमस्कार अदाब सलाम हैलो है ते नाल दी नाल बहुत बहुत निघा स्वागत अज्ज दे इस लाइव शो दे विच। अज्ज दे लाइव शो की गल करिए तां अज्ज दा लाइव शो भी खास होएगा साढ़े दर्शकों वास्ते क्योंकि मेरे नाल फोन लाइन ते एक ऐसी महान हस्ती मैं कह सकदा पंजाब तो जुड़ी हुई है जिन्हां बारे अगर मैं गल करा बाकी जिहड़ियां गल्लां बट साडे दर्शन उड़ीक हुंदी आ अज्ज दी खबरसार दी जां कोई अपडेट दी ओह मैं अगले सैगमेंटां दे विच करूँगा तुहाडियां कालां लैण तों पहलां। ते पर हुण मैं जिस हस्ती दी गल करन जा रिहा सी गल करिए चाहे मैं भी उहदां दे विच ही आ गया चाहे भगवंत मान दी गल कर लईए जसविंदर भल्ला उहनां दी गल कर लईए रणजीत मणि परमिंदर संधू मुख दी गल कि बहुत सारे जिहड़े कलाकार सुपर डुपर हिट ने साडे पंजाबी दे विच ते उहनां नूं मार्केट विच लिआउण वाले उहनां नूं इहो कह लईए कि रोजी रोटी लाने वाले वो महान हस्ती है जिन्होंने एक पिंड चो दिड़बे पिंड चो उठ के लुधियाने आए तो एक गीतकारी का शौक लैके आए थे पर उस तो बाद कैसटा का जो युग आया तो उन्होंने पूरी बादशाही की कैसटा के युग के दो दो लख ढाई ढाई लख कैसट एक दिन च रिलीज़ होंगी सी जिहड़े दर्शक साढ़े जुड़े ने इस टाइम नाल कैसटा जिन्होंने सुनिया होणगियां उन्होंने भली भांत पता होएगा कैसटा की वैल्यू की होंगी सी। तो असी अक्सर CMC दी कैसटा के उपर एक छोटी जी फोटो लगी देखते होंगे सारिया कैसटा के उत्ते तो हस्ती अच्छ सा जुड़े ने। मैं भी अगर अज अमरीका बैठा मैं इं समझना कि वह मैंने अगर इस लाइन के नहीं लैके आता तो मैं भी शायद अमरीका नहीं होंगे मैं भी इंडिया के अपना कोई ना कोई कामकार कर रहा हूँ। मेरी मुराद है जी जरनैल कमान साहब फोन पर साढ़े नाल थोड़ी देर वास्ते गलबात करेंगे। एक तो मैं जिमें कैसटा की गल की है गीतकारी तो शुरू होकर कैसटा के युग तो होंगे हुए वीडियो कैसटा वीडियो DVD CD तो होंगे हुए अजक जिते पंजाबी फिल्मों का बहुत दौर है तो उत्थे पंजाबी फिल्मों के भी उन्होंने बहुत वड्डा योगदान पाया पंजाबी फिल्मों के नाल भी बहुत लंबे समय तो जुड़े ने। सो स्वागत करते हैं जी जरनैल कमान साहब का। कमान भाजी सत श्री अकाल जी बहुत बहुत स्वागत थोड़ा जस पंजाबी जी। मां बोली पंजाबी सिखरां तक पहुंचाया मेहनत ने कि अज पंजाबी हर जवान दे नाल जानी जांदी नेड़े तेरे जवान कहाउंदी है ते पंजाबी नूं बहुत लोग प्यार करन लगे जिस करके साडा हौसला पिया असीं दुबारा फिर कुछ ना कुछ करिए। सो तुहाडे पूरे अदारे नूं मेरे वल्लों बहुत बहुत धन्नवाद जी कि तुसीं सानूं इन्ना प्रमोट कीता बहुत मेहरबानी जी। असीं यार अनमुल्ले रिटर्न जिहड़ी फिल्म होणी आई उहदी वी गल करांगे पर उस तों पहलां कमान साहिब असीं अक्सर गल करी दी सीगी कि भगवंत भी गल करदा हुंदा सीगा कि असीं लक्की किस्मत वाले हाँ जी कि सानूं अपनी बोली बोलण दे माँ बोली बोलण दी रोजी रोटी मिलदी है माँ बोली सानूं रोजी रोटी दे रही है तो बड़े खुशकिस्मत इस पक्षों असी नहीं तो पंजाबी तो दुनिया होर भी बहुत बोलती है पर उन्होंने रोजी रोटी होर काम करके कमानी पैंदी है। बिल्कुल जी देखो पंजाबी जवान इन्नी मिठी ते इन्नी प्यारी जवान है कि हरेक बंदे दे छेती छेती समझ आउंदी है ते साडा सब तो वड्डी गल है कि अमीर सभ्याचार हैगा साडा कल्चर जिहड़ा हैगा ना जिहनूं असीं संगीतक कल्चर कह रहीए उह साडा बहुत अमीर हैगा क्योंकि उहदी जिहड़ी नेड़ता हैगी उहदी गलबात दी उहदीआं सुरां दी उहदी रिदम दी उह दिल दे हर ते साडी बॉडी दे बिल्कुल नेड़े हैगी इस करके पंजाबी जे इन्नी छेती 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 मतलब वड्डीआं लंबीआं ठूसियां मारदी है पूरी दुनिया जहान च मतलब बहुत थोड़े सालां दे विच हुण दुबारा तो जदों दा इलेक्ट्रॉनिक मीडिया सोशल मीडिया डिजिटल युग आया तां कितना कितने मतलब ये भी आप समझते हैं कि पंजाबी वड्डी जवान सी उहदे वास्ते बहुत वड्डा असमान मतलब मिलिया तुहाडे सारे सज्जणां दी मेहनत सदका। चाहे देखो किसी जमाने दे विच पंजाबी जदों आपां स्टार्ट कीता प्रोग्राम कैस्टां दी गल करके तां आपां
ਆਪਣੀਆਂ ਕੈਸਟਾਂ ਆਪਾਂ ਅੰਬਾਲੇ ਤੱਕ ਬੜੀ ਮੁਸ਼ਕਲ ਨਾਲ ਵੇਚ ਪਾਉਂਦੇ ਹੁੰਦੇ, ਤਾਂ ਹੀ ਤਾਂ ਕੈਸਟ ਅਸੀਂ ਦਿੱਲੀ ਵੇਚਦੇ ਨਾ। ਤੇ ਹੁਣ ਆਪਾਂ ਲਾ ਲਓ ਪੰਜਾਬੀ ਗਾਣਾ ਪੂਰੀ ਦੁਨੀਆਂ ਜਹਾਨ ਦੇ ਵਿੱਚ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਪਹੁੰਚਦਾ, ਹਰੇਕ ਬੰਦਾ ਉੱਥੇ ਨੱਚਦਾ ਭੰਗੜੇ ਪਾਉਂਦਾ ਸੁਣਦਾ। ਕਿੰਨੀਆਂ ਗੱਡੀਆਂ 'ਚ, ਬੰਬਈ ਵਰਗੇ ਸ਼ਹਿਰ 'ਚ 65% ਪੰਜਾਬੀ ਗਾਣੇ ਸੁਣੇ ਜਾਂਦੇ। ਇਹ ਤੁਹਾਡੇ ਸੱਜਣਾਂ ਦੀ, ਪੰਜਾਬੀਆਂ ਦੇ ਪਿਆਰ ਦੀ ਬਦੌਲਤ। ਅਤੇ ਭਾਅ ਜੀ ਮੈਂ ਤੁਹਾਡੇ ਬਾਰੇ ਕੋਈ ਹੋਰ ਜਾਣਕਾਰੀ ਜਾਂ ਫਿਲਮਾਂ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਜ਼ਰੂਰ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ, ਮੈਂ ਵੀ ਉਹ ਸਮਾਂ ਦੇਖਿਆ, ਉਹ ਯਾਦ ਆਉਂਦਾ ਭਾਅ ਜੀ ਕਦੇ ਸਮਾਂ ਜਦੋਂ ਕੈਸਟ ਕੋਈ ਰਿਲੀਜ਼ ਹੁੰਦੀ ਸੀ ਅਤੇ ਤੁਹਾਡੇ ਆਫਿਸ ਦੇ ਬਾਹਰ, ਘਰ ਦੇ ਬਾਹਰ ਡਿਸਟ੍ਰੀਬਿਊਟਰ ਜਿਹੜੇ ਹੁੰਦੇ ਸੀ ਜਾਂ ਕੈਸਟਾਂ ਦੇ ਡੀਲਰ ਜਿਹੜੇ ਹੁੰਦੇ ਸੀ, ਉਹ ਲਾਈਨ ਲੱਗੀ ਮੈਂ ਆਪਣੇ ਅੱਖੀ ਦੇਖੀ ਹੈ ਜੀ, ਉਹ ਯਾਦ ਕਰਕੇ ਕੀ ਮਹਿਸੂਸ ਹੁੰਦਾ ਤੁਹਾਨੂੰ? ਬਿਲਕੁਲ ਹੀ ਮਾਣ ਮਹਿਸੂਸ ਹੁੰਦਾ ਉਸ ਗੱਲ ਨੂੰ ਕਿ ਅਸੀਂ ਇਹੋ ਜਿਹਾ ਕੰਮ ਕਰ ਪਾਏ ਜਿਹਦੇ ਕਰਕੇ ਕਿ ਲੋਕਾਂ ਦੇ ਵਿੱਚ ਇੱਕ ਤਾਂਘ ਹੁੰਦੀ ਸੀ ਕਿ ਉਹ ਕੈਸਟ ਆਊਗੀ ਫਲਾਣੀ ਕੰਪਨੀ ਦੀ ਆਊਗੀ, ਫਲਾਣੇ ਕਲਾਕਾਰ ਦੀ ਆਊਗੀ, ਤੇ ਅਸੀਂ ਉਹ ਲਿਆਵਾਂਗੇ, ਆਪਦੇ ਵੇਚਾਂਗੇ, 2 ਰੁਪਏ ਕਮਾਵਾਂਗੇ। ਮੈਂ ਤੁਹਾਨੂੰ ਜੇ ਟਾਈਮ ਹੋਵੇ 1 ਸਕਿੰਟ ਛੋਟਾ ਜਿਹਾ ਵਾਕਿਆ ਦੱਸ ਦੇਣਾ ਕੈਸਟਾਂ ਦੀ ਗੱਲ ਤੋਂ ਸਟਾਰਟ ਕੀਤੀ। ਜ਼ਰੂਰ। ਆਪਣੀ ਇੱਕ ਕੈਸਟ ਤੋਂ ਪਹਿਲਾਂ ਕੋਈ ਸੱਜਣ ਦੀ ਕੈਸਟ ਰਿਲੀਜ਼ ਹੋਈ ਸੀ ਤਾਂ ਉਹਨਾਂ ਨੇ ਕਿਹਾ ਸੀ 9 ਵਜੇ ਜਾਂ 8 ਵਜੇ ਦੁਕਾਨਾਂ ਖੁੱਲਣਗੀਆਂ ਤੇ ਫਲਾਣੀ ਕੈਸਟ ਵੱਡੀ ਕੈਸਟ ਸੀਗੀ ਉਹ ਰਿਲੀਜ਼ ਹੋਊਗੀ, ਤੇ ਦੁਨੀਆ ਵੀ 8 ਵਜੇ ਤੱਕ ਭਾਈ ਆ ਜਾਇਓ, ਆਮ ਦੁਕਾਨਾਂ 9 ਵਜੇ ਖੁੱਲਦੀਆਂ। ਹਾਂਜੀ। ਤੇ ਮੈਂ ਉੱਥੇ ਗਿਆ ਕਿਸੇ ਸ਼ਹਿਰ ਚ, ਤਾਂ ਉੱਥੇ ਕਹਿੰਦੇ ਫਲਾਣੀ ਕੈਸਟ ਨਾ 8 ਵਜੇ ਰਿਲੀਜ਼ ਹੋਈ, ਉੱਥੇ ਲੈਣਾ ਲੱਗ ਗਿਆ ਸੀ। ਹੁਣ ਆਪਾਂ ਦੇਸੀ ਜੱਟ ਹੈਗੇ, ਆਪਣੇ ਮਨ ਚ ਕੋਈ ਗੱਲ ਲੱਗ ਵੀ ਜਾਂਦੀ ਏਦਾਂ ਦੀ ਨਾ, ਤੇ ਮੈਂ ਕਿਹਾ ਅੱਛਾ 8 ਵਜੇ ਤੱਕ ਦੁਕਾਨਾਂ ਖੁੱਲੀਆਂ ਸੀ ਤਾਂ ਕਰਕੇ, ਕਹਿੰਦੇ ਆਮ ਗੱਲ ਹੈ ਸਾਡੀ, ਅਸੀਂ ਕੈਸਟ ਆਊਗੀ ਸਾਡੀ, ਹੁਣ ਅਸੀਂ 4 ਵਜੇ ਦੁਕਾਨਾਂ ਖੁਲਵਾਵਾਂਗੇ। ਇੱਕ ਤੁਹਾਡੀ ਹੀ ਕੈਸਟ ਆਈ ਸੀ ਭਗਵੰਤ ਮਾਨ ਤੇ ਜਗਤਾਰ ਜੱਗੀ ਦੀ, ਮੈਂ ਹੁਣ ਨਾਂ ਨੀ ਲੈਂਦਾ, ਪਹਿਲੀ ਕੈਸਟ ਕਿਹਦੀ ਸੀ ਉਹਦਾ ਨਾਂ ਨੀ ਲੈਂਦਾ ਕਿਉਂਕਿ ਆਪਾਂ ਆਉਣੇ ਰਹਿ ਗਏ। ਤੇ ਉਹ ਕੈਸਟ ਦੀਆਂ 4 ਵਜੇ ਦੁਕਾਨਾਂ ਖੁੱਲੀਆਂ ਸੀਗੀਆਂ, 4 ਵਜੇ ਪੂਰੀਆਂ ਲਾਈਨਾਂ ਲੱਗੀਆਂ ਸੀਗੀਆਂ ਪੂਰੇ ਪੰਜਾਬ ਕੀ ਪੂਰਾ ਹਰਿਆਣਾ ਦੇ ਵਿੱਚ, ਕਿ ਅੱਜ ਵੀ ਫਲਾਣੀ ਕੈਸਟ ਆਉਣੀ ਹੈ, ਤੁਹਾਡੀ ਕੋਈ ਸੁਪਰਹਿਟ ਕੈਸਟ ਸੀਗੀ। ਠੀਕ ਹੈ, ਉਹ ਕੀ ਸੀਗਾ ਕਿ ਇੱਕ ਕਰੋਸਟੀ ਸੀਗੀ ਚੀਜ਼, ਲੋਕਾਂ ਨੂੰ ਇਹ ਸੀਗਾ ਕਿ ਅਸੀਂ ਮੌਕੇ ਤੇ ਕੈਸਟ ਲਿਆਈਏ, ਆਪਣੀ ਦੁਕਾਨ ਤੇ ਵਜਾਈਏ, ਤਾਂ ਅਸੀਂ 4 ਪੈਸੇ ਕਮਾਈਏ, ਆਪਦਾ ਰੁਜ਼ਗਾਰ ਵਧਾਈਏ। ਉਹ ਜ਼ਮਾਨਾ ਬਹੁਤ ਹੀ ਨਿੱਘਾ ਤੇ ਬਹੁਤ ਸੋਹਣਾ ਜ਼ਮਾਨਾ ਸੀ, ਉਹਨੂੰ ਆਪਾਂ ਕਹੀਏ ਉਹ ਪਲਟਾਂ ਜੋ ਚੇਤਾਂ 'ਚ ਆਉਂਦੇ ਨੇ, ਬਹੁਤ ਹੋਰ ਤਰ੍ਹਾਂ ਦਾ ਇੱਕ ਸਕੂਨ ਮਿਲਦਾ। ਹੁਣ ਜ਼ਮਾਨਾ ਬਦਲਿਆ ਹੋਇਆ, ਖੈਰ ਹੁਣ ਵੀ ਜੇ ਆਪਾਂ ਕਹੀਏ ਪਹਿਲਾਂ ਨੂੰ ਬੈਟਰ ਹੈਗੀਆਂ ਚੀਜ਼ਾਂ, ਪਰ ਹਰ ਸਮੇਂ ਦੀ ਕਾਫੀ ਵੈਲਿਊ ਹੁੰਦੀ ਹੈ, ਹਰ ਸਮੇਂ ਦੇ ਨਾਲ ਚੀਜ਼ਾਂ ਬਦਲਦੀਆਂ ਨੇ। ਆਪਾਂ ਕਹਿੰਦੇ ਹਾਂ ਕਿ 5 ਸਾਲ ਬਾਅਦ ਸਮਾਂ ਬਦਲਦਾ, 5 ਕੋਹ ਤੇ ਬੋਲੀ ਬਦਲਦੀ ਹੈ, ਸੋ ਬਹੁਤ ਕੁਝ ਬਦਲਿਆ ਹੋਇਆ ਹੁਣ, ਜ਼ਿਆਦਾ ਨਜ਼ਾਰਾ ਹੈਗਾ, ਪਹਿਲਾਂ ਨੂੰ ਆਪਦੇ ਵੱਖਰਾ ਨਜ਼ਾਰਾ ਸੀਗਾ, ਵੱਖਰੀ ਗੱਲ ਹੈ। ਬਿਲਕੁਲ ਜੀ ਬਿਲਕੁਲ, ਉਦੋਂ ਸਾਨੂੰ ਵੀ ਜਦੋਂ ਅਸੀਂ, ਮੈਂ ਤਾਂ ਭਗਵੰਤ ਕਦੇ ਜਾਂਦੇ ਹੁੰਦੇ ਸੀ ਪਹਿਲਾਂ ਬੱਸ ਦੇ ਵਿੱਚ ਵੀ, ਅਤੇ ਕੈਸਟ ਕੁਛ ਲੱਗੀ ਹੋਣੀ ਤਾਂ ਬੜਾ ਬਹੁਤ ਵਧੀਆ ਲੱਗਣਾ, ਚਲੋ ਬਾਅਦ ਦੇ ਵਿੱਚ ਤਾਂ ਗੱਡੀਆਂ ਦਾ ਹੋ ਗਿਆ ਸੀ ਕੰਮ, ਚਲੋ ਬੜਾ ਵਧੀਆ, ਇੱਕ ਵੈਸੇ ਵੱਖਰਾ ਨਜ਼ਾਰਾ ਸੀ। ਅੱਜ ਵੀ ਸਮਾਂ ਵਧੀਆ, ਸਾਰਾ ਸਮਾਂ ਜਿਹੜਾ ਚੰਗਾ ਬੜਾ ਆਉਂਦਾ, ਚੰਗੀ ਗੱਲ ਹੈ। ਅਤੇ ਅਸੀਂ ਗੱਲ ਕਰਾਂਗੇ ਜੀ, ਤਾਂ ਤੁਸੀਂ ਫਿਲਮਾਂ ਦੇ ਵਿੱਚ ਵੀ ਕਾਫੀ ਲੰਬੇ ਸਮੇਂ ਤੋਂ ਵਿਚਰ ਰਹੇ ਹੋ, ਪੰਜਾਬੀ ਫਿਲਮਾਂ ਦਾ ਸੁਨਹਿਰੀ ਦੌਰ ਵੀ ਰਿਹਾ ਕੋਵਿਡ ਤੋਂ ਪਹਿਲਾਂ, ਅਤੇ ਹੁਣ ਦੁਬਾਰਾ ਫਿਲਮਾਂ ਰਿਲੀਜ਼ ਹੋਣੀਆਂ ਸ਼ੁਰੂ ਹੋਈਆਂ ਨੇ, ਉਹਦੀ ਕੀ ਪੋਜੀਸ਼ਨ ਆ ਜੀ ਹੁਣ ਪੰਜਾਬੀ ਫਿਲਮਾਂ ਦੀ ਪੰਜਾਬ ਦੇ ਵਿੱਚ? ਦੇਖੋ ਜੀ, ਪੰਜਾਬੀ ਫਿਲਮਾਂ ਤੇ ਜਿਹੜਾ ਅਸਰ, ਉਦੋਂ ਬਹੁਤ ਮਾੜਾ ਅਸਰ ਪਿਆ ਸੀਗਾ, ਆਪਾਂ ਨੂੰ ਪਤਾ ਪਿਛਲੇ ਸਾਲ ਜਦੋਂ ਇੱਥੇ ਸਾਰੇ ਪਾਸੇ ਲੋਕਡਾਊਨ ਵਗੈਰਾ ਲੱਗ ਗਏ ਸੀ, ਤੁਹਾਡੇ ਯਾਦ ਹੀ ਹੈ ਕਿ ਚੱਲ ਮੇਰਾ ਪੁੱਤ ਚੱਲਦੀ ਉੱਤਰ ਗਈ ਸੀ, ਇੱਕੋ ਮਿੱਕੇ ਚੱਲਦੀ ਉੱਤਰ ਗਈ ਸੀ, ਸਾਡੀ ਫਿਲਮ ਰਿਲੀਜ਼ ਸੀਗੀ ਯਾਰ ਅਮਲੇ ਟਰਨ 27 ਮਾਰਚ ਨੂੰ, ਤਾਂ ਉਦੋਂ 14 ਨੂੰ ਸਿਨੇਮੇ ਬੰਦ ਹੋ ਗਏ ਸੀ, ਸਾਡੀ ਪ੍ਰਮੋਸ਼ਨ ਵੀ ਸਟਾਰਟ ਹੋ ਗਈ ਸੀ, ਲੋਕ 3 ਗਾਣੇ ਵੀ ਰਿਲੀਜ਼ ਹੋ ਗਏ ਸੀ, ਗਾਣਿਆਂ ਨੂੰ ਲੋਕਾਂ ਨੇ ਪਿਆਰ ਵੀ ਕਰ ਲਿਆ ਸੀ। ਤੇ ਬਟ ਹੁਣ ਦੁਬਾਰਾ ਜਦੋਂ ਹੁਣ ਸਿਨੇਮੇ ਸ਼ੁਰੂ ਹੋਏ ਆ ਰੀਸੈਂਟਲੀ 2 ਮਹੀਨੇ ਪਹਿਲਾਂ, ਤਾਂ ਉਹਦੀ ਜਿਹੜੀ ਸ਼ੁਰੂਆਤ ਆ ਉਹ ਬਹੁਤ ਵਧੀਆ ਹੋਈ। ਇੱਕ ਫਿਲਮ ਸਟਾਰਟ ਆਈ ਪਿੱਛੇ ਤੁਣਕਾ, ਤਾਂ ਉਸ ਫਿਲਮ ਨੇ ਪੂਰੀ ਦੁਨੀਆਂ ਦੇ ਵਿੱਚ ਇੱਕ ਸੁਨੇਹਾ ਦਿੱਤਾ ਕਿ ਭਾਈ ਲਓ ਅਸੀਂ ਹੁਣ ਦੁਬਾਰਾ ਸ਼ੁਰੂ ਹੋਣ ਲੱਗੇ ਹਾਂ। ਉਹ ਤੁਣਕੇ ਨਾਲ ਹੀ ਮਤਲਬ ਇੱਕ ਤਾਂ ਹੁਣ ਗੁੱਡੀ ਚੜ੍ਹ ਵੀ ਜਾਂਦੀ ਹੈ ਪੰਜਾਬੀ ਫਿਲਮਾਂ ਦੀ, ਤੂੰ ਮੁੜ ਕੇ ਕੁਆੜ ਆਈ, ਚੱਲ ਮੇਰਾ ਪੁੱਤ ਆਈ, ਤੇ ਹੁਣ 1 ਹਫ਼ਤਾ ਉਹ ਚੱਲਿਆ ਤਕਰੀਬਨ ਆਪਣੀ ਫਿਲਮ ਰਿਲੀਜ਼ ਹੋਈ ਨੂੰ, ਤਾਂ ਹੁਣ ਪੰਜਾਬੀ ਫਿਲਮਾਂ ਦਾ ਦੌਰ ਜਿੱਥੇ ਮਤਲਬ ਕਹਿ ਚ ਰੁਕਿਆ ਸੀ, ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਜਗਤਾਰ ਜੀ, ਜਿਵੇਂ ਤੁਸੀਂ ਬ੍ਰੇਕ ਲੈ ਲੈਂਦੇ ਵਿੱਚੋਂ ਪ੍ਰੋਗਰਾਮ ਚਲਾਉਂਦੇ, ਉਹ ਥੋੜੀ ਜਿਹੀ ਇੱਕ ਬ੍ਰੇਕ ਸੀ ਕੁਦਰਤ ਵੱਲੋਂ, ਪਰ ਹੁਣ ਜਿਹੜਾ ਸਮਾਂ ਦੁਬਾਰਾ ਸ਼ੁਰੂ, ਉਹ ਵੀ ਬਹੁਤ ਧਮਾਕੇਦਾਰ ਹੋਇਆ, ਜਿਵੇਂ ਤੁਹਾਡੀਆਂ ਸ਼ੇਰੋ ਸ਼ਾਇਰੀ ਦਾ ਹੁੰਦਾ, ਤੁਹਾਡੀ ਕਿਸਤਾਨ ਦਾ ਹੁੰਦਾ, ਕੋਈ ਮਤਲਬ ਆਉਣ ਵਾਲਾ ਸਿਹਾ ਯੁੱਗ ਹੈਗਾ ਪੰਜਾਬੀ ਫਿਲਮਾਂ ਵਾਸਤੇ, ਪੰਜਾਬੀ ਕਲਚਰ ਵਾਸਤੇ, ਪੰਜਾਬੀ ਗੀਤ ਸੰਗੀਤ ਵਾਸਤੇ, ਮੈਂ ਉਹਨੂੰ ਬਹੁਤ ਵਧੀਆ ਮੰਨਦਾ। ਤੇ ਜੀ ਬਿਲਕੁਲ, ਚਲੋ ਪਹਿਲਾਂ ਤਾਂ ਮੈਂ ਸਾਡੇ ਜਸ ਪੰਜਾਬੀ ਵੱਲੋਂ ਅਤੇ ਮੈਂ ਆਪਣੇ ਵੱਲੋਂ ਬਹੁਤ ਬਹੁਤ ਵਧਾਈ ਦੇਣੀ ਚਾਹੁੰਦਾ ਤੁਹਾਨੂੰ ਯਾਰ ਅਨਮੁੱਲੇ ਰਿਟਰਨਸ, ਜਿਹੜਾ ਕਿ ਬੜੀ ਖੁਸ਼ੀ ਹੋਈ ਆ, ਜਦੋਂ ਪਹਿਲਾਂ ਸਾਡੀਆਂ ਕੈਸਟਾਂ ਦੇ ਵਿੱਚ ਹੁੰਦਾ ਸੀ ਜਰਨੈਲ ਘੁਮਾਣ ਐਂਡ CMC ਪ੍ਰੈਜੈਂਸ ਕੈਸਟਾਂ, ਅਤੇ ਉਹ ਸਮਾਂ ਦੁਬਾਰਾ ਯਾਦ ਆ ਗਿਆ। ਤੁਸੀਂ ਸ਼੍ਰੀ ਫਿਲਮ ਅਤੇ ਜਰਨੈਲ ਘੁਮਾਣ ਪ੍ਰੈਜੈਂਸ ਦੀ ਜਿਹੜੀ ਯਾਰ ਅਨਮੁੱਲੇ ਰਿਟਰਨਸ ਫਿਲਮ ਆਈ ਆ, ਇਹਨੂੰ ਵੀ ਦਰਸ਼ਕਾਂ ਨੇ ਪ੍ਰਵਾਨ ਕਰ ਲਿਆ, ਔਰ ਗੀਤ ਤਾਂ ਪਹਿਲਾਂ ਹੀ ਪ੍ਰਵਾਨ ਸੀਗੇ, ਇਹਦੇ ਵਾਸਤੇ ਬਹੁਤ ਬਹੁਤ ਵਧਾਈ।
ਨਹੀਂ ਧੰਨਵਾਦ ਜੀ ਸਾਰੇ ਦੁਨੀਆ ਚ ਵਸਦੇ ਪੰਜਾਬੀ ਦਰਸ਼ਕਾਂ ਦਾ ਸਰੋਤਿਆਂ ਦਾ ਜਿਨ੍ਹਾਂ ਨੇ ਕਿ ਸਾਡੀ ਇਸ ਜਿਹੜਾ ਉਪਰਾਲਾ ਹੈਗਾ ਇਹਨੂੰ ਵੀ ਬਹੁਤ ਖਿੜੇ ਮੱਥੇ ਸਲਾਇਆ। ਮੈਂ ਜੇ ਇਸ ਗੱਲ ਨੂੰ ਕਹਾਂ ਤੁਹਾਡੇ ਜਿਹੜੇ ਯਤਨਾਂ ਸਦਕਾ ਨਾਰਥ ਅਮਰੀਕਾ ਦੇ ਵਿੱਚ ਕੈਨੇਡਾ ਦੇ ਜਦੋਂ ਅਸੀਂ ਭੰਗੜੇ ਪੈਂਦੇ ਦੇਖਦੇ ਹਾਂ ਸਿਨੇਮਾ ਹਾਲਾਂ ਦੇ ਵਿੱਚ ਸੋਲਡ ਆਊਟ ਦੇਖਦੇ ਹਾਂ ਕਿ ਜੀ ਇੱਥੇ ਸੋਲਡ ਆਊਟ ਹੈ ਸ਼ੋਅ, ਤਾਂ ਉਦੋਂ ਹੀ ਲੱਗਦਾ ਕਿ ਹਾਂ ਯਾਰ ਅਸੀਂ ਕਿਤੇ ਨਾ ਕਿਤੇ ਹਲੇ ਵੀ ਤੁਹਾਡੇ ਦਿਲਾਂ ਦੇ ਕਿਤੇ ਉਸ ਕੋਨੇ 'ਚ ਹੈਗੇ। ਤੁਸੀਂ ਸਾਡੇ ਨਾਂ ਨੂੰ ਜਿਹੜਾ ਤੁਸੀਂ ਹੁਣ ਜ਼ਿਕਰ ਕੀਤਾ ਕਿ ਜਰਨੈਲ ਕਮਾਨ ਸ਼੍ਰੀ ਫਿਲਮ ਪ੍ਰਜੈਂਟਸ, ਤਾਂ ਉਹ ਪ੍ਰਜੈਂਟਸ ਦੀ ਵੀ ਤੁਹਾਨੂੰ ਇੱਕ ਵੈਲਿਊ ਪਤਾ ਹੈਗੀ ਹੈ ਕਿ ਹਾਂ ਯਾਰ ਜੇ ਕੋਈ ਬੰਦੇ ਕੋਈ ਚੀਜ਼ ਲੈ ਕੇ ਆਉਣ ਕੁਛ ਅਲੱਗ ਹੋਊਗਾ, ਕਿਉਂਕਿ ਉਸ ਗੱਲ ਦੀ ਮੋਹਰ ਤੁਸੀਂ ਪਿਛਲੇ ਸਾਲ ਜਦੋਂ ਔਸਕਰ ਗਾਣਾ ਅਤੇ ਚੁੰਨੀਆਂ ਗਾਣਾ ਅਤੇ ਆਪਣਾ ਮੇਰਾ ਜੀ ਗਾਣਾ ਰਿਲੀਜ਼ ਹੈ ਉਦੋਂ ਵੀ ਲਾਤੀ ਸੀ, ਅਤੇ ਰਹਿੰਦੀ ਖੁੰਹਦੀ ਤੁਸੀਂ ਹੁਣ ਲਾਤੀ ਸਿਨੇਮਿਆਂ 'ਚ ਜਾ ਕੇ। ਕੋਵਿਡ ਤੋਂ ਬਾਅਦ ਜਿੱਤਾਰ ਜੀ ਮਤਲਬ ਸਾਨੂੰ ਇੰਨੀ ਉਮੀਦ ਨਹੀਂ ਹੁੰਦੀ ਕਿ ਲੋਕ ਕਿੱਦਾਂ ਲੈਣਗੇ ਇਹਨਾਂ ਚੀਜ਼ਾਂ ਨੂੰ। ਆਪਾਂ ਜਿਹੜੇ ਸ਼ਹਿਰ 'ਚ ਮੈਂ ਵੱਸਦਾ ਉਹ ਸ਼ਹਿਰ ਦੇ ਵਿੱਚ ਸੋਲਡ ਆਊਟ ਸ਼ੋ ਗਏ, ਉਹ ਸ਼ਹਿਰ ਦੇ ਵਿੱਚ ਫੈਮਲੀਆਂ ਜਾਣੀ ਸ਼ੁਰੂ, ਪਿੰਡਾਂ ਦੇ ਵਿੱਚ ਭੰਗੜੇ ਪੈ ਰਹੇ ਆ, ਸਭ ਕੁਛ ਪੈ ਰਿਹਾ। ਉਹ ਗੱਲ ਵੱਖਰੀ ਹੈ ਕਿ ਵੀ ਉਹ ਬਹੁਤ ਪਹਿਲਾਂ ਵਾਲੀਆਂ ਗੱਲਾਂ ਹਾਲੇ ਬਣਦੇ ਬਣਦੇ ਟਾਈਮ ਲੱਗ ਰਿਹਾ, ਪਰ ਜਿੰਨੀ ਸਾਨੂੰ ਉਮੀਦ ਸੀ ਉਹ ਤੋਂ ਕਿਤੇ ਜ਼ਿਆਦਾ ਪੰਜਾਬੀ ਦਰਸ਼ਕਾਂ ਨੇ ਸਰੋਤਿਆਂ ਨੇ ਪਿਆਰ ਦਿੱਤਾ ਫਿਲਮ ਨੂੰ, ਉਹਦੇ ਵਾਸਤੇ ਅਸੀਂ ਮੈਨੂੰ ਨਹੀਂ ਲੱਗਦਾ ਕਿ ਅਸੀਂ ਪੂਰੀ ਜ਼ਿੰਦਗੀ ਵੀ ਕਰਜ਼ਾ ਲਾ ਪਾਵਾਂਗੇ। ਜੀ ਬਿਲਕੁਲ ਜੀ, ਇਹ ਨਾਮ ਛੋਟਾ ਜਿਹਾ ਹੀ ਆ ਪ੍ਰੈਜੈਂਟਸ ਜਿਹੜਾ ਹੈਗਾ, ਬਲਕਿ ਕੰਮ ਕਰਨ ਵਾਲਿਆਂ ਨਾਲੋਂ ਜਿਵੇਂ ਸਾਡੀ ਕੈਸਟ ਆਉਂਦੀ ਸੀ ਸਾਡੇ ਨਾਲੋਂ ਜ਼ਿੰਮੇਵਾਰੀ ਤੁਹਾਡੀ ਜ਼ਿਆਦਾ ਵੱਧ ਜਾਂਦੀ ਸੀ ਵੀ ਅਗਰ ਲੋਕਾਂ ਨੇ ਕਹਿਣਾ ਸੀ ਆਹ ਯਾਰ ਪ੍ਰੈਜੈਂਟ ਕੀਤਾ ਜਰਨੈਲ ਘੁਮਾਣ ਨੇ ਆਹ ਪ੍ਰੈਜੈਂਟ ਕੀਤਾ, ਤਾਂ ਉਹ ਤੁਹਾਡੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ ਜਿਹੜੇ ਜਿਹੜੇ ਜਿਸ ਬੰਦੇ ਨੇ ਚੀਜ਼ ਪ੍ਰੈਜੈਂਟ ਕਰਨੀ ਹੁੰਦੀ ਆ। ਅਤੇ ਭਾਅ ਜੀ ਇੱਕ ਛੋਟੀ ਜਿਹੀ ਬ੍ਰੇਕ ਲੈਣੀ ਪੈਣੀ ਹੈ, ਬ੍ਰੇਕ ਤੋਂ ਬਾਅਦ ਅਸੀਂ ਫਿਰ ਇਸ ਤਰ੍ਹਾਂ ਥੋੜ੍ਹੀ ਦੇਰ ਹੋਰ ਗੱਲਬਾਤ ਕਰਾਂਗੇ ਅਤੇ ਤੁਸੀਂ ਨਾਲ ਇਸੇ ਤਰ੍ਹਾਂ ਜੁੜੇ ਰਹੋ। ਜੀ ਮੈਂ ਸਾਡੇ ਦਰਸ਼ਕਾਂ ਨੂੰ ਦੱਸ ਦੇਵਾਂ ਜਰਨੈਲ ਘੁਮਾਣ ਸਾਹਿਬ ਫੋਨ ਲਾਈਨ 'ਤੇ ਹੈਗੇ ਨੇ ਇੰਡੀਆ ਤੋਂ, ਯਾਰ ਅਨਮੁੱਲੇ ਰਤਨ ਜੀ ਨਾਲ ਗੱਲ ਚੱਲ ਰਹੀ ਹੈ, ਨਾਲ ਅਸੀਂ ਉਹਨਾਂ ਬਾਰੇ ਵੀ ਬਹੁਤ ਹੀ ਇੰਟਰਸਟ ਗੱਲਾਂ ਨੇ, ਬੜਾ ਲੰਬਾ ਸਮਾਂ ਅਸੀਂ ਉਹਨਾਂ ਦੇ ਨਾਲ ਬਿਤਾਇਆ, ਬਿਤਾਉਣ ਦਾ ਮੌਕਾ ਮਿਲਿਆ ਔਰ ਬਹੁਤ ਹੀ ਵਧੀਆ ਬਹੁਤ ਕੁਛ ਜ਼ਿੰਦਗੀ ਦੇ ਵਿੱਚ ਇਹਨਾਂ ਕੋਲੋਂ ਸਿੱਖਣ ਨੂੰ ਮਿਲਿਆ। ਸੋ ਅਸੀਂ ਬ੍ਰੇਕ ਤੋਂ ਬਾਅਦ ਹੋਰ ਗੱਲਾਂ ਕਰਾਂਗੇ, ਪਰ ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸਟ ਪੰਜਾਬ। ਹਾਜ਼ਰ ਜੀ ਇੱਕ ਵਾਰ ਫਿਰ ਤੇ ਬ੍ਰੇਕ ਤੋਂ ਪਹਿਲਾਂ ਆਪਣੀ ਗੱਲ ਚੱਲ ਰਹੀ ਸੀ ਜਰਨੈਲ ਘੁਮਾਣ ਸਾਹਿਬ ਦੇ ਨਾਲ, ਅਤੇ ਹਜੇ ਉਹ ਫੋਨ ਲਾਈਨ 'ਤੇ ਸਾਡੇ ਨਾਲ ਹੈਗੇ ਨੇ, ਥੋੜ੍ਹੀ ਦੇਰ ਵਾਸਤੇ ਹੋਰ ਉਹਨਾਂ ਨਾਲ ਗੱਲਾਂ ਕਰਕੇ ਅਤੇ ਫਿਰ ਆਪਾਂ ਬਕਾਇਦਾ ਵਿਸ਼ੇ ਵੱਲ ਜਾ ਕੇ ਅਤੇ ਕਾਲਾਂ ਲੈਣੀਆਂ ਸ਼ੁਰੂ ਕਰਾਂਗੇ। ਘੁਮਾਣ ਸਾਹਿਬ ਇੱਕ ਵਾਰ ਫਿਰ ਬਹੁਤ ਤੁਹਾਡਾ ਸਵਾਗਤ ਜੀ, ਅਤੇ ਯਾਰ ਅਨਮੁੱਲੇ ਦੀ ਅਸੀਂ ਗੱਲ ਕਰ ਰਹੇ ਸੀ ਬ੍ਰੇਕ 'ਤੇ ਜਾਣ ਤੋਂ ਪਹਿਲਾਂ, ਯਾਰ ਅਨਮੁੱਲੇ ਰਿਟਰਨ, ਅਤੇ ਮੈਂ ਹਰੀਸ਼ ਵਰਮਾ ਨੂੰ ਵੀ ਇਹ ਸਵਾਲ ਕੀਤਾ ਸੀ ਵੀ ਭਾਈ 2011 'ਚ ਪਹਿਲੀ ਆਈ ਸੀ ਅਤੇ ਮਤਲਬ 10 ਸਾਲ ਲੱਗ ਗਏ ਮੁੜ ਕੇ ਆਉਣ ਨੂੰ ਰਿਟਰਨ ਹੋਣ ਨੂੰ, ਅਤੇ ਚਲੋ ਜਦੋਂ ਵੀ ਟਾਈਮ ਹੁੰਦਾ। ਅੱਛਾ ਅਸੀਂ ਇਹਦੀ ਗੱਲ ਕਰਾਂਗੇ ਵੀ ਫਿਲਮ ਜਿਵੇਂ ਪ੍ਰਵਾਨ ਕੀਤੀ ਦਰਸ਼ਕਾਂ ਨੇ, ਤਾਂ ਕਿਹੜੀ ਚੀਜ਼ ਤੁਸੀਂ ਤੁਹਾਨੂੰ ਲੱਗਦੀ ਖਾਸ ਇਹਦੇ ਵਿੱਚ ਹੈਗੀ ਆ ਕਿ ਜਿਹੜੀ ਦਰਸ਼ਕਾਂ ਨੂੰ ਜ਼ਿਆਦਾ ਪਸੰਦ ਆਈ? ਜਗਤਾਰ ਜੀ ਜਦੋਂ ਅਸੀਂ ਹੁਣ ਫਿਲਮਾਂ ਦੀ ਗੱਲ ਸੋਚ ਰਹੇ ਹਾਂ, ਫਿਲਮਾਂ ਦਾ ਕੰਮ ਕਰੀਏ, ਤਾਂ ਉਦੋਂ ਇਹ ਲੱਗਦਾ ਸੀ ਕਿ ਫਿਲਮਾਂ ਦੇ ਵਿੱਚ ਯਾਰ ਕੀ ਚੀਜ਼ਾਂ ਹੋਰ ਹੋਣੀਆਂ ਚਾਹੀਦੀਆਂ, ਜਿਹੜੀਆਂ ਫਿਲਮਾਂ ਨੂੰ ਲੋਕੀ ਪ੍ਰਵਾਨ ਕਰਦੇ ਹੈ, ਮਤਲਬ ਉਹ ਚੀਜ਼ਾਂ ਦੇ ਵਿੱਚ ਕੀ ਹੁੰਦਾ, ਜਿਹੜੀਆਂ ਨਹੀਂ ਚੱਲਦੀਆਂ ਉਹਨਾਂ 'ਚ ਕੀ ਰਹਿ ਜਾਂਦਾ ਕਰਨ ਵਾਲਾ ਨਾ। ਅਤੇ ਜਦੋਂ ਅਸੀਂ ਇਸ ਫਿਲਮ ਬਾਰੇ ਸੋਚਿਆ ਤਾਂ ਉਦੋਂ ਇਹੀ ਚੀਜ਼ਾਂ ਮਤਲਬ ਧਿਆਨ ਸੀਗਾ ਸਾਡੀ ਸਾਰੀ ਟੀਮ ਦੇ, ਜਿੰਨੇ ਮੇਰੇ ਨਾਲ ਹੋਰ ਪ੍ਰੋਡਿਊਸਰ ਸੱਜਣ ਹੈਗੇ, ਅਡਮੈ ਸਿੰਘ ਜੀ, ਅਮਨਦੀਪ ਸਹਿਬ ਜੀ, ਡਾਕਟਰ ਵਰੁਣ ਮਲਕ ਜੀ ਤੇ ਰਾਮਨਦੀਪ ਹੋਰੀ, ਜਿੰਨੀ ਸਾਡੀ ਟੀਮ ਹੈਗੀ, ਉਹਨਾਂ ਸਾਰਿਆਂ ਨੇ ਬੈਠ ਕੇ ਦੇਖਿਆ ਅਲੱਗ ਤੋਂ ਕੀ ਹੋਵੇ। ਤਾਂ ਹੁਣ ਯਾਰ ਅਨਮੁੱਲੇ ਰਿਟਰਨ ਬਣਾਉਣੀ ਹੈ ਤਾਂ ਉੱਥੇ ਯਾਰਾਂ ਦੀ ਗੱਲ ਹੋਵੇ ਤਾਂ ਯਾਰਾਂ ਦੀ ਗੱਲ ਕਿੱਥੋਂ ਵਧੀਆ ਹੋਵੇ, ਤਾਂ ਯਾਰਾਂ ਦੀ ਗੱਲ ਮੈਨੂੰ ਤੈਨੂੰ ਲੱਗਦਾ ਨਹੀਂ ਕਿ ਵੀ ਛੋਟੀ ਉਮਰ 'ਚ ਕਾਲਜ ਯੂਨੀਵਰਸਿਟੀ ਸਕੂਲਾਂ ਦੇ ਲੈਵਲ ਦੀ ਗੱਲ, ਜੇ ਆਪਾਂ ਨੇ ਇੱਕ ਅੱਛੇ ਲੈਵਲ ਦੀ ਗੱਲ ਕਰਨੀ ਹੈ ਤਾਂ ਉਹ ਤਾਂ ਕਰਕੇ ਮਤਲਬ ਇਹਦੇ 'ਚ ਅਸੀਂ ਕਈ ਗੱਲਾਂ ਨੂੰ ਇਸ ਧਿਆਨ 'ਚ ਰੱਖਿਆ ਕਿ ਆਪਾਂ ਨੂੰ ਸਟੋਰੀ ਦੇ ਨਾਲ ਨਾਲ ਜਿਹੜੀ ਚੀਜ਼ ਹੈਗੀ ਗੀਤ ਸੰਗੀਤ ਜਿਹੜਾ ਰੀਡ ਵੀ ਅੱਡੀ ਮੰਨਿਆ ਜਾਂਦਾ ਹੈ, ਮਤਲਬ ਆਪਣਾ ਕਲਚਰ ਦੀ ਹੈ ਨਾ, ਅਤੇ ਉਹ ਗੀਤਾਂ ਦਾ ਧਿਆਨ ਰੱਖਿਆ ਗਿਆ, ਗੀਤਾਂ ਦੇ ਹਿਸਾਬ ਨਾਲ ਸਟੋਰੀ ਦਾ ਧਿਆਨ ਰੱਖਿਆ ਗਿਆ, ਸਟੋਰੀ ਦੇ ਹਿਸਾਬ ਨਾਲ ਗੀਤਾਂ ਦਾ ਧਿਆਨ ਰੱਖਿਆ ਗਿਆ, ਤਾਂ ਫਿਰ ਅਗਲਾ ਸਵਾਲ ਆਉਂਦਾ ਹੁੰਦਾ ਹੈ ਜਗਤਾਰ ਜੀ ਵਧੀਆ ਚੀਜ਼ ਨੂੰ ਵਧੀਆ ਬਣਾਉਣਾ, ਤਾਂ ਉਹ ਵਧੀਆ ਬਣਾਉਣ ਵਾਸਤੇ ਫਿਰ ਉਹ ਯਾਰ ਅਨਮੁੱਲੇ ਨੇ ਤਾਂ ਉਹੀ ਅਨਮੁੱਲੇ ਚਾਹੀਦੇ ਸੀਗੇ, ਤਾਂ ਹਰੀਸ਼ ਵਰਮਾ ਹੋਰਾਂ ਨੂੰ ਅਤੇ ਜੋ ਰਾਜ ਹੰਸ ਹੋਰਾਂ ਨੂੰ ਰਿਪੀਟ ਕੀਤਾ, ਉਹ ਸਾਰੀ ਟੀਮ ਨੇ ਸੋਚ ਕੇ ਕਿ ਨਹੀਂ ਵੀ ਆਪਾਂ ਉਹੀ ਜੇ 11 ਵਾਲੀ ਫੀਲ ਲੈਣੀ ਹੈ ਤਾਂ ਸਾਨੂੰ ਉਹ ਟੀਮ ਲੈਣੀ ਪੈਣੀ ਹੈ। ਚਲੋ ਆਰੀਆ ਬੱਬਰ ਹੋਰੀ ਕਿਸੇ ਕਾਰਨ ਵਸ ਨਹੀਂ, ਆਪਾਂ ਇਹਨਾਂ ਦੀ ਨਾਲ ਸ਼ੂਟਿੰਗ ਚੱਲਦੀ ਸੀ, ਤਾਂ ਫਿਰ ਅਸੀਂ ਪ੍ਰਭ ਗਿੱਲੋਰਾਂ ਨੂੰ ਇੰਟਰੋਡਿਊਸ ਕੀਤਾ, ਅਤੇ ਵੱਡੀ ਗੱਲ ਸੀ ਕਿ ਫਿਲਮ ਨੂੰ ਆਪਣੇ ਪੂਰੀ ਦੁਨੀਆ ਦੇ ਵਿੱਚ ਇੱਕ ਹਾਈ ਕਲਾਸ ਲੈਵਲ ਤੱਕ ਲੋਕ ਦੇਖਦੇ ਆ, ਹਰੇਕ ਤਰ੍ਹਾਂ ਦੀ ਮਤਲਬ ਜਿਹੜੀ ਦਰਸ਼ਕ ਗੈਲਰੀ ਉਹ ਲੋਕੀ ਜਾਂਦੇ ਆ ਫਿਲਮਾਂ ਦੇਖਣ, ਇਕੱਲਾ ਇਹ ਨਹੀਂ ਰਹਿ ਗਿਆ ਕਿ 7 ਸਿਨੇਮਾ ਫਿਲਮ ਲੱਗ ਗਈ, ਕੋਟਪੂਰੇ ਲੱਗ ਗਈ, ਜਗਰਾਉਂ ਲੱਗ ਗਈ, ਠੀਕ ਹੈ ਜੀ, ਅਤੇ ਦੁਨੀਆ ਲੱਗ ਗਈ, ਹੁਣ ਦੁਨੀਆ ਜਹਾਂ 'ਚ ਫਿਲਮ ਲੱਗਦੀ ਹੈ,
ਤਾਂ ਉਹਦੇ ਵਾਸਤੇ ਕੁਆਲਿਟੀ ਬਹੁਤ ਵੱਡਾ ਵਰਕ ਕਰਦੀ ਹੈ। ਕੁਆਲਿਟੀ ਜਿੱਤਾਰ ਵੀ ਜ਼ਰੂਰੀ ਸੀਗੀ, ਤਾਂ ਕਰਕੇ ਅਸੀਂ ਜਿੰਨੇ ਟੈਕਨੀਸ਼ੀਅਨ ਬੰਦੇ ਲਏ, ਟਰੱਕ ਹਰੀ ਪੱਤੀ ਹੋਰਾਂ ਤੋਂ ਲੈ ਕੇ, ਮਤਲਬ ਹਰੇਕ ਬੰਦੇ ਨੂੰ ਅਸੀਂ ਚੁਣ ਚੁਣ ਕੇ ਲਿਆ ਕਿ ਵੀ ਆਪਾਂ ਫਿਲਮ ਨੂੰ ਵਧੀਆ ਕਿਵੇਂ ਦਿਖਾ ਸਕਦੇ ਹਾਂ। ਹੁਣ ਤੁਸੀਂ ਕਿਤੇ ਦੇਖੋ ਤਾਂ ਉਹ ਜਿਹੜਾ ਆਪਣਾ ਦੀਵਾਨ ਦਸਾਈ ਹੋਰਾਂ ਨੇ ਇਹਦੇ ਸਾਰੇ ਗਾਣਿਆਂ ਦੀ ਕੋਰੋਗ੍ਰਾਫੀ ਕੀਤੀ ਹੈ, ਕਿੱਡੇ ਰਿਚ ਲੱਗਦੇ ਗਾਣੇ। ਤੇ ਜਿਹੜੀ ਡੀ ਓ ਪੀ ਅਸੀਂ ਅੰਕਲ ਚੋਬੇ ਜਿਹਨਾਂ ਨੇ ਕੇਸਰੀ ਫਿਲਮ ਕੀਤੀ, ਪਹਿਲਾਂ ਯਾਰ ਉਹਨਾਂ ਨੇ ਕੀਤੀ ਸੀ, ਉਹ ਸਾਰੀ ਠੀਕ ਹੈ ਜੀ। ਡਾਕਟਰ ਸਮੇਂ ਨਾਲ ਨਹੀਂ ਲੈ ਪਾਏ ਉਹ, ਕਿਉਂਕਿ ਹਰੀ ਪੱਤੀ ਹੋਰਾਂ ਦਾ ਕੰਮ ਵਧੀਆ ਹੈ, ਸਾਡੀ ਬਾਕੀ ਟੀਮ ਦੀ ਟੀਮ ਵਧੀਆ ਸੀ, ਗੁਰਜਿੰਦਰ ਮਾਨ ਹੋਰਾਂ ਜਿਹਨਾਂ ਨਾਲ, ਇੰਦਰਜੀਤ ਗਿੱਲ ਹੋਰਾਂ ਦੀ ਉਹਨਾਂ ਨਾਲ, ਅਦਮਿਆ ਸਿੰਘ ਜੀ ਦੀ। ਤੇ ਉਸ ਕਰਕੇ ਫਿਲਮ ਨੂੰ ਬਣਾਉਣ ਵੇਲੇ ਇਹ ਦੇਖਿਆ ਗਿਆ ਕਿ ਅਸੀਂ ਨੇ ਜਿੱਥੇ ਜਿੱਥੇ ਬਾਕੀ ਫਿਲਮਾਂ ਕੰਮ ਕਰਦੀਆਂ ਨੇ, ਆਪਾਂ ਕਹਿੰਦਾ ਜਿੱਥੀਆਂ ਫਲਾਣੇ ਸ਼ਹਿਰ ਚ ਲੱਗ ਗਈ, ਸਾਡੀ ਫਿਲਮ ਉੱਥੇ ਕਿਵੇਂ ਪਹੁੰਚ ਕਰ ਸਕਦੀ। ਹਾਲਾਂਕਿ ਗਿਆਰਾਂ ਮੁੱਲੇ ਬਹੁਤ 10 ਸਾਲ 11 ਸਾਲ ਪਹਿਲਾਂ ਆਈ ਸੀ ਨਾ, ਪਰ ਹੁਣ ਸਮੇਂ ਦੇ ਨਾਲ ਬਦਲਣਾ ਜ਼ਰੂਰੀ ਸੀ। ਇਸ ਕਰਕੇ ਅਸੀਂ ਨੇ ਕੱਲੀ ਕੱਲੀ ਚੀਜ਼ ਵੀ ਧਿਆਨ ਰੱਖਣ ਦੀ ਕੋਸ਼ਿਸ਼ ਕੀਤੀ, ਰਹਿ ਬਹੁਤ ਕੁਛ ਗਿਆ, ਹੋਰ ਬਹੁਤ ਕੁਛ ਸੋਚਿਆ ਹੁੰਦਾ ਆਪਾਂ ਨੂੰ, ਮੁੰਡੇ ਦੇ ਵਿਆਹ 'ਚ ਆਹ ਕਰਾਂਗੇ, ਆਹ ਕਰਾਂਗੇ, ਆਹ ਕਰਾਂਗੇ, ਹੈ ਨਾ, ਉਹ ਕਈ ਗੱਲਾਂ ਫਿਰ ਰਹਿ ਜਾਂਦੀਆਂ ਨੇ, ਅਗਲੀ ਵਾਰੀ ਉਹ ਭਾਂਗੇ ਕਰ ਲਾਂਗੇ ਕੋਈ ਗੱਲ। ਜੀ, ਤੇ ਆਉਣ ਵਾਲੇ ਹੋਰ ਕਿਹੜੇ ਪ੍ਰੋਜੈਕਟ ਹੈਗੇ ਜੀ ਪਾਈਪਲਾਈਨ ਦੇ ਵਿੱਚ? ਦੇਖੋ ਤੁਹਾਨੂੰ ਮੇਰੇ ਸੁਭਾਅ ਦਾ ਪਤਾ ਜੀ, ਤੇ ਮੈਂ ਜਦੋਂ ਕੰਮ ਵਾਲੇ ਪਾਸੇ ਨਿਕਲਦਾ ਜਨੂੰਨ ਦੇ ਹਿਸਾਬ ਨਾਲ ਨਿਕਲਦਾ। ਹੁਣ ਕੁਛ ਅਗਲੀਆਂ ਗੱਲਾਂ ਕੁਛ ਅਗਲੇ ਸਾਲ ਕਰਾਂਗੇ, ਉਦੋਂ ਬਹੁਤ ਕੁਛ ਪਲਾਨ ਸੀਗਾ, 2-1.5 ਸਾਲ ਉਹ ਹੋ ਗਿਆ, ਤੇ ਹੁਣ ਆਪਾਂ 9 ਸਾਲ ਜਲਦੀ ਕਰਾਂਗੇ, ਪਰਮਾਤਮਾ ਕਰੂਗਾ, ਮੈਨੂੰ ਲੱਗਦਾ ਅਗਲੇ ਸਾਲ ਫਿਰ ਆਪਾਂ ਦਰਸ਼ਕਾਂ ਨੂੰ ਵਧੀਆ ਫਿਲਮ ਦੇਵਾਂਗੇ। ਜਿਹੜੀਆਂ ਇਹਦੇ 'ਚ ਮਾੜੀਆਂ ਮੋਟੀਆਂ ਨੂਣ ਮਿਰਚ ਵੱਧ ਘੱਟ ਪੈ ਗਿਆ, ਉਹਨੂੰ ਠੀਕ ਕਰਕੇ ਪਹਿਲਾਂ ਚੈੱਕ ਕਰਕੇ ਹੋਰ ਠੀਕ ਕਰਕੇ ਪਾਵਾਂਗੇ, ਤੇ ਤੁਹਾਡੇ ਵਰਗੇ ਸੱਜਣਾਂ ਦੇ ਲਾਂਭੇ ਵੀ ਲਾਹਾਂਗੇ। ਕਿਉਂਕਿ ਇਸ ਵਾਰ ਜਗਤਾਰ ਜੀ, ਮੈਨੂੰ ਇੱਕ ਗੱਲ ਦੀ ਖੁਸ਼ੀ ਹੋਈ, ਮਾਣ ਹੋਇਆ ਕਿ ਜਿਹੜੀ ਗੱਲ ਜਿਵੇਂ ਤੁਸੀਂ ਸ਼ੁਰੂਆਤ ਕੀਤੀ, ਤਾਂ ਯਾਰਾਂ ਦੀ ਫਿਲਮ ਹੈ, ਯਾਰਾਂ ਨੇ ਯਾਰੀਆਂ ਦੀ ਫਿਲਮ ਹੈ ਨਾ, ਮੇਰੇ ਨਾਲ ਪੂਰੀ ਦੁਨੀਆਂ 'ਚ ਵਸਦੇ ਯਾਰਾਂ ਨੇ ਯਾਰੀ ਨਿਭਾਈ, ਜਗਤਾਰ ਜੱਗੀ ਤੋਂ ਲੈ ਕੇ ਮਨਿੰਦਰ ਗਿੱਲ ਹੋਰਾਂ ਤੱਕ, ਗਿੱਲ ਹਰੀਪ ਹੋਰਾਂ ਤੱਕ, ਮਤਲਬ ਜਿਵੇਂ ਨੌ ਗਿਆਨ ਲੱਗ ਜਾਵਾਂ ਆਪਣਾ ਇਹ ਪ੍ਰੋਗਰਾਮ ਇਕੱਲਾ ਉਹਨਾਂ ਸੱਜਣਾਂ ਦਾ ਧੰਨਵਾਦ ਕਰਦੀ ਲੰਘ ਗਈ, ਪੂਰੀ ਦੁਨੀਆਂ ਯਾਰਾਂ ਨੇ ਯਾਰੀ ਨਿਭਾਈ, ਉਹ ਚਾਹੇ ਮੇਰੇ ਡਾਕਟਰ ਮਲ ਮਲਕ ਨੇ, ਚਾਹੇ ਅਦਮਿਆ ਸਿੰਘ ਨੇ, ਚਾਹੇ ਇੰਦਰਜੀਤ ਗਿੱਲ ਹੈ, ਚਾਹੇ ਹਰੀ ਪੱਤੀ ਹੈ, ਮਤਲਬ ਕਿਸੇ ਨੇ ਵੀ, ਰੀਸ਼ ਵਰਮਾ ਹੋਰਾਂ ਨੇ ਮੈਨੂੰ ਆਪਦੇ ਬਾਪੂ ਤੋਂ ਵੱਧ ਸਤਿਕਾਰ ਦਿੱਤਾ ਫਿਲਮ ਦੀ ਸ਼ੂਟਿੰਗ ਦਾ ਨਾਮ ਹੁਣ ਤੱਕ, ਠੀਕ ਹੈ, ਪ੍ਰਭ ਗਿੱਲ ਹੋਰਾਂ ਨੇ, ਜੋ ਰਾਜ ਹੰਸ ਹੋਰਾਂ ਨੇ, ਮਤਲਬ ਮੈਨੂੰ ਲੱਗਿਆ ਕਿ ਯਾਰ ਮੈਂ ਜ਼ਿੰਦਗੀ 'ਚ ਕਿਤੇ ਨਾ ਕਿਤੇ ਕੁਛ ਇਹੋ ਜਿਹਾ ਜ਼ਰੂਰ ਕੀਤਾ ਹੋਇਆ ਕਿ ਜਿਹੜਾ ਕਿ ਮੈਨੂੰ ਇਹ ਹੁਣ ਮਿਲ ਰਿਹਾ ਵਾਪਸ ਜੀ। ਤੇ ਪਿਛਲੀਆਂ ਫਿਲਮਾਂ ਦਾ ਮਾਈ ਸਿਰਫ ਪੇਂਡੂ ਤੁਸੀਂ ਇੱਕ ਕਰੀ ਸੀ, ਤੇ ਹੋਰ ਕਿਹੜੀਆਂ ਕਿਹੜੀਆਂ ਫਿਲਮਾਂ ਤਜਰਬਾ ਰਿਹਾ ਜੀ ਤੁਹਾਡਾ ਤਜਰਬਾ? ਦੇਖੋ ਫਿਲਮਾਂ ਤਾਂ ਦੇਖੋ ਆਪਾਂ ਉਦੋਂ ਪੁੱਤ ਸਰਦਾਰਾਂ ਤੋਂ ਲੈ ਕੇ ਸਟਾਰਟ ਹੋਏ ਸੀ, ਕਚਹਿਰੀ, ਪੁੱਤ ਸਰਦਾਰਾਂ, ਮਾਈ ਸਿਰਫ ਪੇਂਡੂ ਆਪਾਂ ਕੱਲੀ ਰਿਲੀਜ਼ ਕੀਤੀ ਸੀ, ਹਾਂ, ਤੇ ਆਪਾਂ ਕਾਫੀ ਕੰਮ ਕੀਤਾ, ਅਗਰ ਤੁਹਾਡੇ ਯਾਦ ਹੋਊਗਾ ਆਪਾਂ ਉਦੋਂ 200 ਦੇ ਆਸ ਪਾਸ ਦੂਜੀਆਂ ਘੰਟੇ ਘੰਟੇ ਦੀਆਂ ਫਿਲਮਾਂ ਕੀਤੀਆਂ, ਹੈ ਨਾ, ਤੇ ਹੁਣ ਵੈਬ ਫਿਲਮਾਂ ਦਾ ਦੌਰ ਹੈ, ਹੁਣ ਆਪਾਂ ਕਾਫੀ ਵੈਬ ਫਿਲਮਾਂ ਪਲਾਨ ਕਰ ਰਹੇ ਹਾਂ, ਅਗਲੇ ਫੀਚਰ ਫਿਲਮਾਂ ਵੀ ਪਲਾਨ ਕਰ ਰਹੇ ਹਾਂ ਜਿਹੜੀਆਂ ਕਿ ਅਗਲੇ ਸਾਲ ਆਪਾਂ ਦਰਸ਼ਕਾਂ ਵਿੱਚੋਂ ਹੀ ਪਾਵਾਂਗੇ, ਤੇ ਥੋੜ੍ਹੀ ਮਿਹਨਤ ਵੱਧ ਕਰਕੇ, ਤੇ ਕੰਮ ਚੱਲ ਰਿਹਾ ਕਈ ਪ੍ਰੋਜੈਕਟਾਂ ਦੇ ਉੱਤੇ, ਕਈ ਫਿਲਮਾਂ ਦੇ ਉੱਤੇ, ਕਈ ਫਿਲਮ ਵੈਬ ਫਿਲਮਾਂ ਦੇ ਉੱਤੇ, ਕਈ ਵੈਬ ਸੀਰੀਜ਼ਾਂ ਉੱਤੇ। ਤੁਹਾਡਾ ਪਿਆਰ ਬਣਿਆ ਰਿਹਾ ਤਾਂ ਮੈਨੂੰ ਲੱਗਦਾ ਕਿ ਆਪਾਂ ਇਸ ਵਾਰੀ ਦੇ ਵਿੱਚ ਵੀ ਥੋੜ੍ਹੀ ਜਿਹੀ ਇੱਕ ਅਲੱਗ ਤਰ੍ਹਾਂ ਦੀ ਪਿਰਤ ਪਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਿਲਕੁਲ ਬਿਲਕੁਲ, ਜਿੰਨੀਆਂ ਵੀ ਹੁਣ ਤੱਕ ਕੰਮ ਕੀਤੇ ਤੁਸੀਂ ਬਿਲਕੁਲ ਅਲੱਗ ਹੀ ਪਿਰਤਾਂ ਪਾਈਆਂ, ਅਸੀਂ ਚਾਹੇ 84-85 ਤੋਂ ਗੱਲ ਕਰ ਲਈਏ, ਛਣਕਾਟਿਆਂ ਦੀ ਗੱਲ ਕਰ ਲਈਏ, ਬਿਲਕੁਲ ਅਲੱਗ ਪਿਰਤਾਂ ਪਾਈਆਂ। ਅਤੇ ਅਸੀਂ ਭਾਅ ਜੀ ਜਿਹੜਾ ਤੁਹਾਡਾ ਮੇਨ ਸ਼ੌਕ ਕਹਿ ਲਓ ਜਾਂ ਕੀੜਾ ਸੀ ਜਿਹੜਾ ਤੁਹਾਨੂੰ ਦਿੜਬੇ ਤੋਂ ਉਠਾ ਕੇ ਲੁਧਿਆਣੇ ਲਿਆ ਸੀ ਗੀਤਕਾਰੀ, ਅਤੇ ਉਹਦਾ ਅੱਜ ਕੱਲ੍ਹ ਚੱਲਦਾ ਜਾਂ ਫਿਰ ਉਹ ਬਾਕੀ ਕੰਮਾਂ ਕਾਰਾਂ ਦੇ ਵਿੱਚ ਗੀਤਕਾਰੀ ਪਿੱਛੇ ਰਹਿ ਗਈ? ਨਹੀਂ, ਗੀਤਕਾਰੀ ਪਿੱਛੇ ਨਹੀਂ ਰਹੇਗੀ। ਦੇਖੋ ਕੀ ਹੁੰਦਾ ਹੁੰਦਾ, ਵਿਰਾਸਤ ਮੰਨੀ ਜਾਂਦੀ ਹੈ, ਹੈ ਨਾ, ਉਹ ਹੁਣ ਮੈਂ ਜੇ ਗੀਤਕਾਰ ਦੀ ਗੱਲ ਕਰਾਂ ਤਾਂ ਸਰਵ ਕੁਮਾਨ ਜਿਹੜਾ ਆਪਾਂ ਸਰਵਜੀਤ ਸਰਬਾ ਜੀ ਨੂੰ ਆਪਾਂ ਕਹਿੰਦੇ ਹਾਂ, ਉਹ ਹੁਣ ਗਾਣੇ ਲਿਖਦਾ, ਗਾਣੇ ਗਾਉਂਦਾ, ਠੀਕ ਹੈ, ਪ੍ਰਗਟ ਮਿਊਜ਼ਿਕ ਕਰਦਾ ਤੇ ਸਟੂਡੀਓ ਚਲਾਉਂਦਾ, ਪਰਮਜੀਤ ਆਪਣਾ ਸਾਰਾ ਕਰਦਾ, ਡਾਇਰੈਕਸ਼ਨ ਲਾਉਣ ਦਾ ਕੰਮ ਕਰਦਾ। ਇਸ ਵਾਰੀ ਇਸ ਫਿਲਮ ਦੇ ਵਿੱਚ ਕੁਦਰਤ ਨੂੰ, ਮਤਲਬ ਇਸ ਫਿਲਮ ਦੇ ਗਾਣੇ ਜਿਹੜੇ ਹੈਰੀ ਪੱਤੀ ਹੋਰਾਂ ਨਾਲ ਤੇ ਗੁਰਜਿੰਦਰ ਹੋਰਾਂ ਨਾਲ ਬਹਿ ਕੇ ਸਰਵੇ ਨੇ ਡਿਜ਼ਾਇਨ ਕੀਤੇ। ਪਹਿਲਾਂ ਕੋਈ ਸਾਡੇ ਦਿਮਾਗ 'ਚ ਨਹੀਂ ਸੀਗਾ ਵੀ ਅਸੀਂ ਵੀ ਕੋਈ ਗਾਣਾ ਲਿਖਣਾ, ਮੇਰੇ ਦਿਮਾਗ ਸੀਗਾ ਮੈਂ ਕਿੰਨੇ ਤੋਂ ਸੈਡ ਸੌਂਗ ਲਿਖ ਦੂੰਗਾ, ਮੈਨੂੰ ਸੈਡ ਸੌਂਗ ਜ਼ਿਆਦਾ ਮੈਂ ਰੋਣਾ ਰੋਣਾ ਜਾਂ ਜ਼ਿਆਦਾ ਪਾਉਣਾ ਲੋਕਾਂ ਦੇ ਪੱਲੇ, ਉਹ ਇਹਨਾਂ ਦੀ ਟਿਊਨ ਕਰਨੀ ਬੈਠੀ। ਉਹ ਸਰਵ ਨੇ ਇਹਦੇ ਜਿਵੇਂ 6 ਗਾਣੇ ਫਿਲਮ ਦੇ ਵਿੱਚੋਂ ਕੱਲੇ ਸਰਵਜੀਤ ਦੇ ਹਿੱਸੇ ਪੈ ਗਏ, ਜਿਹਨਾਂ ਨੂੰ ਤੁਸੀਂ ਸਾਰੇ ਸੱਜਣਾਂ ਨੇ ਪਿਆਰ ਵੀ ਦਿੱਤਾ, ਉਹ ਹੁਣ ਮੈਨੂੰ ਨਹੀਂ ਲੱਗਦਾ ਕਿ ਵੀ ਹੁਣ ਸਰਵ ਅੱਜ ਦੇ ਸਮੇਂ ਦੀ ਨਵਜਤ ਨੂੰ ਪਛਾਣ ਕੇ ਗਾਣੇ ਲਿਖਦਾ, ਔਸਕਰ ਹੋਵੇ ਚਾਹੇ ਉੱਥੇ, ਚਾਹੇ ਆਪਣਾ ਲਾਲ ਪਰੀ ਹੋਵੇ, ਚਾਹੇ ਉੱਥੇ ਵਿਆਹ ਜੱਟ ਦਾ ਹੋਵੇ, ਚਾਹੇ ਕੋਈ ਹੋਰ ਹੋਣ ਗਾਣੇ, ਤੇ ਉਹ ਮੈਨੂੰ ਲੱਗਦਾ ਕਿ ਹੁਣ ਉਹਨੂੰ ਕਰਨ ਤੋਂ ਮੈਂ ਮਾੜਾ ਮੋਟਾ ਅਗਲਾ ਥੋੜ੍ਹਾ ਜਿਹਾ ਦੇਖ ਲਾਂ, ਮੈਂ ਬੰਬਲ ਦੀ ਵੱਟੀ ਜਾਵਾਂ, ਰੱਸੀ ਦੀਆਂ ਵੱਟੀ ਜਾਵਾਂ, ਜ਼ਿਆਦਾ ਠੀਕ ਰਹਿਣਗੀਆਂ, ਹੁਣ ਪਰਲਾ ਥੋੜ੍ਹਾ ਜਿਹਾ ਉੱਪਰਲਾ ਕੰਮ ਕਰਨਾ ਚਾਹੀਦਾ। ਅਤੇ ਇਹ ਚਲੋ ਮੈਂ ਤਾਂ ਨਿੱਕੇ ਨਿੱਕੇ ਹੁੰਦੇ ਸਾਰਿਆਂ ਨੂੰ ਜਾਣਦੇ ਹਾਂ ਪ੍ਰਗਟ ਹੋਣਾ, ਸਾਰਾ ਸੁਭਾਅ ਬਹੁਤ ਵਧੀਆ ਮੁੰਡੇ ਨੇ ਸਾਰੇ ਪ੍ਰਗਟ ਹੋਣੀ, ਸਰਬਜੀਤ ਪਰਮਜੀਤ ਸਾਰੇ,
ਅਤੇ ਹੁਣ ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨਾਲ ਵੀ ਅਸੀਂ ਗੱਲ ਜ਼ਰੂਰ ਕਰਾਂਗੇ, ਇਹਨਾਂ ਦੇ ਅੱਗੇ ਕੀ ਸੁਪਨੇ ਨੇ, ਕੀ ਕਰਨਾ ਚਾਹੁੰਦੇ ਨੇ। ਪਰ ਸਾਡੇ ਦਰਸ਼ਕਾਂ ਵਾਸਤੇ ਮੈਂ ਇਹ ਜਾਣਨਾ ਚਾਹੁੰਦਾ ਜੀ, ਫਿਰ ਵੀ ਇੱਕ ਅਸੀਂ ਮੈਂ ਆਪਣਾ ਵਾਹ ਪਿਆ ਸੀ ਲਗਭਗ 1991-92 ਦੇ ਵਿੱਚ, ਅਤੇ ਉਸ ਸਮੇਂ ਦੇ ਮਨੋਰੰਜਨ ਨੂੰ ਜੇ ਦੇਖੀਏ ਜਾਂ ਅੱਜ ਦੇ ਮਨੋਰੰਜਨ ਨੂੰ ਦੇਖੀਏ, ਇਹਦੇ 'ਚ ਕੀ ਖਾਸ ਫਰਕ ਮਹਿਸੂਸ ਹੁੰਦਾ ਜੀ ਐਂਟਰਟੇਨਮੈਂਟ ਦੀ ਗੱਲ? ਦੇਖੋ, ਮਨੋਰੰਜਨ ਜਿੱਥੇ ਸ਼ਬਦ ਆ ਜਾਂਦਾ, ਤਾਂ ਮਨੋਰੰਜਨ ਹੁੰਦਾ ਸਮੇਂ ਦਾ ਕਿ ਲੋਕ ਅੱਜ ਚਾਹੁੰਦੇ ਕੀ ਆ। ਅਸੀਂ ਜੇ ਗੱਲ ਕਰੀਏ ਜਿਹੜਾ ਸਾਡੇ ਇੱਥੇ, ਆਪਾਂ ਪਹਿਲਾਂ ਵੀ ਇੱਕ ਇੰਟਰਵਿਊ ਜ਼ਿਕਰ ਕੀਤਾ ਸੀ ਇਸ ਗੱਲ ਦਾ, ਜਿਹੜਾ ਇੱਥੇ ਇੰਡੀਆ ਦੇ ਵਿੱਚ ਦੋ ਤਰ੍ਹਾਂ ਦੇ ਲੋਕ ਹੋ ਗਏ, ਇੱਕ ਹੋ ਗਏ ਅਸਲੀ ਚੀਜ਼ ਨੂੰ ਅਸਲੀ ਤਰੀਕੇ ਨਾਲ ਪੇਸ਼ ਕਰਨ ਵਾਲੇ, ਠੀਕ ਹੈ, ਅਤੇ ਅਸਲੀ ਤਰੀਕੇ ਨਾਲ ਬਣਾਉਣ ਵਾਲੇ, ਇੱਕ ਹੋ ਗਏ ਧੂ ਧੜਕ। ਉਹ ਹੁਣ ਜਿਹੜਾ ਮਨੋਰੰਜਨ ਹੈ, ਮਨੋਰੰਜਨ ਤਾਂ ਆਹੀ ਹੈ ਕਿ ਜਿਵੇਂ ਅਸੀਂ ਗੱਲ ਕਰੀਏ, ਚੱਲ ਮੇਰਾ ਪੁੱਤਰ ਟੂ ਨੂੰ ਵੀ ਲੋਕਾਂ ਨੇ ਬਹੁਤ ਭਰਮਾ ਹੰਗਾਰਾ ਦਿੱਤਾ, ਪੁਆੜਾ ਨੂੰ ਭਰਮਾ ਹੰਗਾਰਾ ਦਿੱਤਾ, ਤੁਣਕਾ ਤੁਣਕਾ ਨੂੰ ਹੰਗਾਰਾ ਦਿੱਤਾ, ਵੱਡੇ ਵੱਡੇ ਗਾਣੇ ਜਾ ਰਹੇ ਆ, ਪਿੱਛੇ ਗਾਣਾ ਹਿੱਟ ਹੋਇਆ, ਉਹ ਕਿੰਨੀ ਗਾਣੇ ਹਿੱਟ ਹੋਏ ਆਪਾਂ ਜ਼ਿਕਰ ਕਰਨ ਲੱਗ ਜੀ। ਪਰ ਮਨੋਰੰਜਨ ਜੇ ਤਾਂ ਜੇ ਲੋਕਾਂ ਦੀ, ਦਰਸ਼ਕਾਂ ਦੀ, ਸਰੋਤਿਆਂ ਦੀ ਕੰਨ ਰਸਤੇ ਅੱਖਾਂ ਦੇ ਸਵਾਦ ਦੇ ਨੇੜਤਰੇ ਰਹਿੰਦਾ, ਫਿਰ ਤਾਂ ਮਨੋਰੰਜਨ ਹੈ। ਅਦਰਵਾਇਜ਼ ਤਾਂ ਟਾਈਮ ਪਾਸ ਅਗਲਾ ਕਰ ਲੈਂਦਾ ਹੈ। ਦੇਖੋ ਹੁਣ ਕਿੰਨੇ ਹੀ ਗਾਣੇ, ਕਿੰਨੀਆਂ ਹੀ ਚੀਜ਼ਾਂ ਬਣ ਰਹੀਆਂ, ਬਟ ਉਹ ਚੀਜ਼ਾਂ ਲੋਕਾਂ ਨੂੰ ਕਿਵੇਂ ਆਪਦੇ ਵੱਲ ਖਿੱਚਦੀਆਂ। ਜੇ ਮੈਂ ਗੱਲ ਕਰਾਂ ਕਈ ਫਿਲਮਾਂ ਦੀ, ਤਾਂ ਉਹਨਾਂ ਨੇ ਪੂਰੇ ਫੈਮਿਲੀ ਨਾਲ ਜਾ ਕੇ ਦੇਖ ਕੇ ਆ ਰਹੇ ਆਪਣੀ ਫਿਲਮ, ਤਾਂ ਮੈਨੂੰ ਇਸ ਗੱਲ ਦਾ ਮਾਣ ਵੀ ਹੈ, ਮੈਂ ਇਸ ਪੱਖੋਂ ਧੰਨਵਾਦੀ ਹਾਂ ਪੂਰੀ ਦੁਨੀਆ ਦੇ ਵਿੱਚ ਵੱਸਦੇ ਪੰਜਾਬੀਆਂ ਦਾ, ਕਿ ਆਪਣੀ ਫਿਲਮ ਨੂੰ ਵੀ ਮਤਲਬ ਫੈਮਿਲੀਆਂ ਦੇਖਣ ਜਾ ਰਹੀਆਂ, ਮਤਲਬ ਹਰੇਕ ਤਰ੍ਹਾਂ ਦੀ ਫੈਮਿਲੀ ਦੇਖਣ ਜਾ ਰਹੀ ਹੈ। ਤੇ ਜੇ ਅਸੀਂ ਕਲਚਰ ਨੂੰ, ਮਨੋਰੰਜਨ ਨੂੰ ਇਹਦੇ ਨੇੜੇ ਤੇੜੇ ਰੱਖੀਏ ਕਿ ਪੂਰਾ ਪਰਿਵਾਰ ਜਾ ਸਕੇ, ਨਾ ਗਾਣਾ ਗੱਡੀ 'ਚ ਵੱਜਦਾ ਪੂਰਾ ਪਰਿਵਾਰ ਸੁਣ ਸਕੇ, ਤਾਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ 50 ਸਾਲ ਜਾਂ 100 ਸਾਲ ਜਾਂ 200 ਸਾਲ ਹੋਰ ਕੁਛ ਕਰਨ ਦੀ ਲੋੜ ਹੈ। ਇਹਦੇ ਨੇੜੇ ਤੇੜੇ ਦੀਆਂ ਚੀਜ਼ਾਂ, ਜੋ ਸਾਡਾ ਪੁਰਾਣਾ ਫੋਕ ਕਲਚਰ ਹੈ, ਉਹਦੇ ਫੋਕ ਤਰਜਾ ਨੇ, ਫੋਕ ਏਕੀ ਹੈ, ਉਹ ਵੀ ਚੱਲਦੀ ਹੈ। ਆਪਾਂ ਕਈ ਵਾਰ ਭੁਲੇਖਾ ਜਿਹਾ ਪਾਲ ਲੈਂਦੇ ਕਿ ਨਹੀਂ ਯਾਰ ਅੱਜ ਕੱਲ੍ਹ ਜ਼ਮਾਨਾ ਬਦਲ ਗਿਆ, ਹਾਲੀਵੁੱਡ ਹੈ, ਬੋਲੀਵੁੱਡ ਹੈ, ਇੰਨੀ ਲੋੜ ਨਹੀਂ ਹੁੰਦੀ। ਸਾਡੇ ਲੋਕ ਅਸਲ, ਸਾਡੀ ਜਿਹੜੀ ਸੋਲ ਹੈਗੀ, ਸਾਡੀ ਮਿੱਟੀ ਨਾਲ ਜਿਹੜੇ ਲੋਕ ਆਪਾਂ, ਸਾਨੂੰ ਉਹੀ ਚੀਜ਼ ਜਗਤਾਰ ਜੀ ਜਚਦੀ ਹੈ, ਜਿਹੜੀ ਕਿ ਸਾਡੀ ਅਸੀਂ ਪਹਿਲਾਂ ਹੰਢਾਈ ਹੋਈ ਹੈ ਸਾਡੇ ਬਜ਼ੁਰਗਾਂ ਨੇ, ਸਾਡੇ ਬਲੱਡ ਦੇ ਵਿੱਚ ਹੈ। ਇਸ ਕਰਕੇ ਮੇਰੀ ਤਾਂ ਬੇਨਤੀ ਵੀ ਹੈ ਤੁਹਾਡੇ ਮਤਲਬ ਸ਼ੋਅ ਦੇ ਜ਼ਰੀਏ ਕਹਿ ਲਓ, ਤੁਹਾਡੇ ਅਦਾਰੇ ਜ਼ਰੀਏ, ਕਿ ਮਾੜਾ ਜਿਹਾ ਜਿਹਾ ਸੰਭਲ ਕੇ ਚੱਲੋ। ਇੰਨਾ ਹਲੇ ਨਹੀਂ ਵਿਗੜਿਆ ਆਪਣਾ ਸਮਾਜ ਜਾਂ ਆਪਣੇ ਲੋਕ, ਕਿ ਤੁਸੀਂ ਹੋਰ ਤਰ੍ਹਾਂ ਦੀਆਂ ਚੀਜ਼ਾਂ ਲੈ ਕੇ ਆਓ, ਮਨੋਰੰਜਨ ਨੂੰ ਮਨੋਰੰਜਨ ਹੀ ਰਹਿਣ ਦਿਓ। ਜੀ ਜੀ, ਮਾੜਾ ਜਿਹਾ ਹੋਰ ਕੁਮਾਰ ਸਾਹਿਬ, ਫਿਰ ਆਪਾਂ ਵਾਈਂਡ ਅਪ ਕਰਦੇ ਹਾਂ ਜੀ। ਕੁਮਾਰ ਸਾਹਿਬ, ਆਪਾਂ ਅਖੀਰ ਦੇ ਵਿੱਚ ਜਿਹੜੇ ਜਾਣਨਾ ਚਾਹੁੰਦੇ ਦਰਸ਼ਕਾਂ ਕੋਲ, ਵੈਸੇ ਇੱਕ ਤੁਹਾਡੀ ਫਿਲਮ ਦਾ ਵੱਖਰਾ ਪਾਨ ਇਹ ਵੀ ਮੈਂ ਜ਼ਿਕਰ ਕਰਦਾ ਹੁੰਦਾ ਕਿ ਆਮ ਫਿਲਮਾਂ ਦੇਖੀਏ ਤਾਂ ਉਹ ਫਿਲਮ ਦੇ ਵਿੱਚ ਜਿੱਦਾਂ ਕੋਵਿਡ ਦੌਰਾਨ ਬੰਦੇ ਨੇ 5-5, 6-6 ਫਿਲਮਾਂ ਦੇਖੀਆਂ ਇੱਕ ਦਿਨ 'ਚ ਘਰ ਬੈਠੇ ਨੇ, ਤਾਂ ਪਤਾ ਹੀ ਨਹੀਂ ਲੱਗਦਾ ਸੀ ਵੀ ਕਿਹੜਾ ਸੀਨ ਕਿਹੜੀ ਫਿਲਮ ਦਾ ਅਤੇ ਕਿਹੜਾ ਕਰੈਕਟਰ ਆਰਟਿਸਟ ਦਾ, ਕਿਹੜੀ ਫਿਲਮ ਦਾ, ਉਹ ਸਾਰੇ ਇੱਕੋ ਜਿਹੇ ਲੱਗਦੇ ਸੀ। ਤੁਹਾਡੀ ਇਸ ਫਿਲਮ 'ਚ ਵੀ ਵੱਖਰਾਪਣ ਹੈਗਾ ਕਿ ਉਸ ਤਰ੍ਹਾਂ ਦਾ ਮਹਿਸੂਸ ਨਹੀਂ ਹੁੰਦਾ? ਦੇਖੋ, ਇਸ ਫਿਲਮ ਦੇ ਵਿੱਚ ਜੇ ਆਪਾਂ ਦੀ ਸਮੀਖਿਆ ਕਰਨ ਲੱਗ ਜਾਈਏ, ਪਹਿਲੇ ਸੀਨ ਤੋਂ ਲੈ ਕੇ ਮਤਲਬ ਅਖੀਰਲੇ ਸੀਨ ਤੱਕ, ਜਦੋਂ ਤੱਕ ਨੰਬਰਿੰਗ ਚੱਲਦੀ ਹੈ, ਬਹੁਤ ਚੀਜ਼ਾਂ ਆਪਣੇ ਆਪ 'ਚ ਨਾ ਮਤਲਬ ਜੁੜੀਆਂ ਹੋਈਆਂ ਨੇ। ਇਹਦੇ 'ਚ ਇੱਕ ਚੀਜ਼ ਵੀ ਕੱਢਦੀ ਹੈ ਤਾਂ ਇਹ ਇੱਕ ਤਰ੍ਹਾਂ ਮਤਲਬ ਹਵੇਲੀ ਡਿੱਗਣ ਵਾਲੀ ਗੱਲ ਹੈ। ਇਹ 'ਚ ਕੁਛ ਵੀ ਅਸੀਂ ਮਤਲਬ ਇੱਕ ਵੀ ਸੀਨ ਕੱਢ ਦਈਏ ਨਾ, ਜਾਂ ਇੱਕ ਵੀ ਚੀਜ਼ ਕੱਢ ਦਈਏ ਤਾਂ ਚੀਜ਼ ਸਮਝ ਤੋਂ ਬਾਹਰ ਹੋ ਜਾਂਦੀ ਹੈ। ਮਤਲਬ ਇਹ ਗੱਲ ਬਹੁਤ ਘੱਟ ਫਿਲਮਾਂ ਦੇ ਹਿੱਸੇ ਆਉਂਦੀ ਹੈ। ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਨੇ ਬਹੁਤ ਵੱਡੀ ਮੁਗਲ ਆਜ਼ਮ ਪੇਸ਼ ਕਰਤੀ, ਕੁਛ ਵੀ ਕਰਤਾ, ਬਟ ਫਿਲਮ ਕੜੀ ਦਰ ਕੜੀ ਜੁੜੀ ਹੋਈ ਹੈ। ਤੇ ਉਹ ਕਿਤੇ ਕੋਈ ਆਪਾਂ ਗੱਲ ਕਰੀਏ ਸਟੋਰੀ ਦੀ, ਸਸਪੈਂਸ ਦੀ, ਗਾਣਿਆਂ ਦੀ, ਚੀਜ਼ਾਂ ਦੀ, ਤੇ ਉਹ ਚੀਜ਼ਾਂ ਹੀ ਸਾਰੀਆਂ ਟੀਮ ਨੇ ਬਹਿ ਕੇ ਜਦੋਂ ਮਤਲਬ ਕੰਮ ਚੱਲ ਰਿਹਾ ਸੀ, ਤਾਂ ਉਦੋਂ ਹੈਰੀ ਪੱਟੀ ਹੋ ਰਹੀ, ਆਪਣਾ ਸਾਡੇ ਅਦਮਿਆ ਸਿੰਘ ਹੋ ਰਹੀ, ਆਪਣਾ ਗ੍ਰਿਹਮ ਮਾਨ ਇੰਦਰਜੀਤ ਹੋ ਰਹੀ, ਤੇ ਉਹ ਆਪਣਾ ਪਰਮ, ਉਹ ਬੈਠ ਕੇ ਸਾਰਾ ਕੁਛ ਲੈਣ ਵੱਧ ਕੀਤਾ ਗਿਆ। ਕੁਛ ਚੀਜ਼ਾਂ ਰਹਿ ਵੀ ਜਾਂਦੀਆਂ ਨੇ ਕਿਉਂਕਿ ਫਿਲਮ ਕਈ ਵਾਰ ਲੰਬੀ ਹੋ ਜਾਂਦੀ ਹੈ, ਸਾਨੂੰ ਵੀ ਕੁਝ ਚੀਜ਼ਾਂ ਛੱਡੀਆਂ ਪਈਆਂ। ਤੇ ਇਸੇ ਤਰੀਕੇ ਸੰਗੀਤ ਦੇ ਮਾਮਲੇ, ਜਦੋਂ ਅਸੀਂ ਬੰਬੇ ਸੀਗੇ, ਮੈਂ ਤੇ ਗੁਰਵੀਰ ਸਿੰਘ ਭਾਜੀ ਹੋਰੀ, ਕਾਫੀ ਵੱਡਾ ਨਾਂ ਹੈ ਆਪਣੀ ਸੰਗੀਤ ਇੰਡਸਟਰੀ ਦੇ ਵਿੱਚ, ਤੇ ਉਹਨਾਂ ਨੇ ਕਿਹਾ ਸੀ ਕਿ ਮਾਨ ਸਾਹਿਬ ਜੀ, ਤੁਸੀਂ ਫਿਲਮ ਦਾ ਮਿਊਜ਼ਿਕ ਕਰਨਾ ਮੇਰੇ ਨਾਲ, ਤਾਂ ਤੁਸੀਂ ਬੰਬੇ ਰਹੋ 1 ਮਹੀਨਾ। ਅਸੀਂ ਪੁਰਾਣੇ ਜ਼ਮਾਨੇ ਦੇ ਤਰੀਕੇ ਨਾਲ ਗਾਣੇ ਦਾ ਤਰਜਾ ਬਣਾਈਆਂ, ਪਰ ਪੁਰਾਣੇ ਜ਼ਮਾਨੇ ਦੇ ਤਰੀਕੇ ਨਾਲ ਬਹਿ ਕੇ ਗਾਣੇ ਨੂੰ ਲੈਣ ਵੱਧ ਕੀਤਾ, ਇੱਥੋਂ ਪ੍ਰਗਟ ਹੋਰਾਂ ਨੇ ਇਨਪੁੱਟ ਪਾਈਆਂ, ਉੱਥੋਂ ਅਸੀਂ ਕਰਦੇ ਕਰਦੇ, ਇਸ ਕਰਕੇ ਮਤਲਬ ਚੀਜ਼ਾਂ ਨੇੜੇ ਰਹੀਆਂ ਉਹ ਚੀਜ਼ ਦੇ ਕੇ ਫਿਲਮ ਦੇਖਣ ਦੇ ਕਾਬਲ ਬਣੀ। ਜੇ ਆਪਾਂ ਗੱਲ ਕਰੀਏ ਵਧੀਆ ਕੀ ਹੈ, ਇੱਥੇ ਕਾਲਜ ਦੇ ਦਿਨਾਂ ਵਾਲੀ ਗੱਲ, ਜਿਹਨੇ ਯਾਦ ਕਰਨੀ ਹੈ, ਚੇਤੇ ਕਰਨੀ ਹੈ ਕਿ ਉੱਥੇ ਮਤਲਬ ਆਪਾਂ ਉੱਥੇ ਤਾਏ ਰਾਮੂ ਦੇ ਕੰਟੀਨ 'ਚ ਬਹਿ ਕੇ ਕਿਵੇਂ ਸਮੋਸੇ ਖਾਂਦੇ ਖਾਂਦੇ ਕੀ ਚੌੜਾ ਕਰਦੇ ਸੀਗੇ, ਠੀਕ ਹੈ, ਉਸ ਜਾ ਕੇ ਦੇਖਣਗੇ ਤਾਂ ਆਪਣਾ ਕਾਲਜ ਦਾ ਟਾਈਮ ਸਾਡਾ, ਜਿਵੇਂ ਆਈ ਟੀ ਦਾ ਟਾਈਮ ਯਾਦ ਆ ਮੇਰੇ, ਸਾਡੇ ਉੱਥੇ ਆਈ ਟੀ ਦੇ ਸਾਹਮਣੇ ਅਸੀਂ ਸਮੋਸੇ ਖਾਣ ਜਾਂਦੇ ਹੁੰਦੇ, ਮੇਰੇ ਉਹ ਦੁਕਾਨ ਯਾਦ ਆ ਰਹੀ ਹੈ ਜਿਵੇਂ ਤੁਸੀਂ ਕਹਿੰਦੇ ਸੀ, ਦੁਕਾਨ ਕੀ ਯਾਦ ਕੀ ਆਉਂਦਾ, ਮਤਲਬ ਇਹ ਸਾਡੇ ਨੇੜੇ ਤੇੜੇ ਦੀ ਫਿਲਮ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਵਧੀਆ ਗੱਲਾਂ ਹੋਈਆਂ, ਫਿਰ ਦੁਬਾਰਾ ਫਿਰ ਤੁਹਾਨੂੰ ਕਸ ਦੇਵਾਂਗੇ ਅੱਜ ਵਾਸਤੇ, ਬਹੁਤ ਬਹੁਤ ਮਿਹਰਬਾਨੀ ਜੀ। ਮੇਰੇ ਵੱਲੋਂ ਵੀ
दोबारा फिर जस पंजाबी अदारे का ये दुनिया भर च वसदे पंजाब पंजाबी पंजाबी नूं प्यार करन वाले सारे दर्शकों का स्रोतों का ते वड्डी गल कि पूरी दुनिया के मीडिया नूं जिहड़ा भी किसी तरह का भी मीडिया पंजाबी मां बोली की सेवा कर लै वह कर रहा है उस वास्ते पंजाबी पंजाब पंजाबी पंजाबी की चढ़ती कला वास रखण वास्ते मैं दिलों धन्यवादी हाँ दिलों रिणी हाँ मेरे वालों इस फिल्म दौरान जब मेरी पूरी जिंदगी किसी गीत दौरान किसी किसी भी तरीके की कोई कितने गुस्ताखी हुई होगी मां बोली प्रति तो वो वास्ते मैं थोड़े जरिए मतलब माफ़ी चाहूँगा धन्यवाद जी बहुत बहुत धन्यवाद सत श्रीकाल जी बहुत मेहरबानी जरनैल कुमार साहब साढ़े गल कर रहे थे हम ब्रेक लेंगे ब्रेक तो बाद फिर असं एक विशा रखांगे विशा अज के दिन तकरीबन साढ़े विशा तो वैसे रोज़ ही अपने होंगे पंजाबी तो अज का विशा भी एक करंट टॉपिक करंट चल रहा बहुत वड्डा इशू पंजाब दे विच उहदे आले दुआले गल करांगे कि की उहदा हल होना चाहिए तो इहो जिहे काम जिहड़े आ क्यों होंगे पंजाब दे विच देखते रहो जस पंजाबी मिलते हैं ब्रेक तो बाद हाजर जी ब्रेक तो बाद एक बार फिर तो नाल दी नाल अगर गल करिए छोटा जिहा विशा जिहड़ा रखते विशा नहीं हैगा सच्ची घटना ही हैगी आ साढ़े दर्शक एक देख रहे होने वीडियो बड़ी वायरल हो रही है फोटोआं बड़ी वायरल हो रही खबर बड़ी वायरल हो रही है पंजाब की पंजाब दे विच वैसे तो देखा जाए पहले समय की गल करिए कतल कुतल जिहड़े हुंदे सी पिंडां दे विच हुंदे सीगे वी जमीन जमून का झगड़ा हो गया तो इहो जिहा कुछ हो गया तो कोई कतल हुंदा जी अदरवाइज बड़ा इस तरह देखण सुणन नूं नहीं सी मिलिया पर कुछ एक अरसे तो पंजाब का माहौल बड़ा अजीब जिहा होया जिथे असीं हर पक्खों ही गल करदे हां सिस्टम पक्खों हमेशा गल करी दी है सेहत पक्खों हमेशा गल करी दी है पॉलिटिशियनां वालों हमेशा गल करी दी है लुट कसुट रेता ज नशे की गल करी दी है पंजाब दे विच उत्थे ही एक बड़ा एक अजीब जिहा काम सामने आया देखण नूं कि यंग मुंडे कुड़ियां जिहड़े हैगे ने उहनां दे किस्से मुंडे कुड़ियां ईवन पिंडां दे विच पिछे जे बेंत कौर वाला कांड हजे नहीं पिया मठा जिहड़ा मुंडा बाहर मंगाउणा सी ते उहने खुदकशी कर ली सी उह वी यंग सीगा मेरे ख्याल 20-21 साल दा एक हुण आ रहा वी 17 कु सालां दा मुंडा 16-17 सालां दा खर्चा नहीं सीगा पिंड दे विच ते कुड़ी 15 कु सालां दी ते उहने बुलाया ते कुड़ी दे घरे बुलाया कुड़ी ने वी जे तू ना आया तो मैं खुदकशी कर लैणी ते उह चले गया घरे कह गया मैं गुरद्वारे चलिया तो आया जदों नहीं आया होगा तो घरदिआं ने लभिया लुभिया तो उहदी लाश जिहड़ी है ते उह कमाद दे विचों खेतां दे विचों मिली ते कुड़ी दे भरावां ने कुड़ी वाले ने करंट ला के उहनूं मारता 16-17 साल मुंडा कल्ला कल्ला मुंडा सी घरदिआं दा तो मुड़ के वह हुण कुड़ी जिहड़ी आ उह वी पुलिस ने फड़ ली है तो उहदी माँ भी फड़ ली है तो भरा भरू भी फड़ लए आ तो हुण वह जेल दे विच इहो जिहियां घटनावां क्यों वापरदियां ने साडे पंजाब दे विच की इहदे पिछे कारण हैगे ने की हल ने क्यों ये बहुत ज़्यादा माहौल हो गया असी गल करिए चलो असी मन लें अगर हीर रांझे की गल करते हैं तो अजक भी हीर रांझे है पर इन्नी छोटी उम्र के हीरा रांझे पहली बार देखे असी 15-16 साल की कुड़ी 16-17 साल का मुंडा ये जो पंजाब माहौल है क्यों आया हालांकि पिंड पहला गल करिए तो पिंड पाप समझा जाता सी पिंड की धी भैन किसी माड़ी नज़र ना देखना सो ये अज का हल्का फुल्का तो विशा नहीं है बहुत ही सीरीयस विशा पंजाब का कि पंजाब ऐसा घटनावान का वापरना बहुत व्डे पद्धर से इस तो पहला भी अनेक योजना घटनावान सैकड़े योजना घटनावान साढ़े सामने आईया कि कुड़ी मुंडे का पिंड चक्कर से कुड़ी के भरावान ने मुंडे को मार दिता वो वही उम्र के होंगे तकरीबन कोई 22-23 साल का कोई 24 साल का कोई किदा का तो ये एक वक्री तरह का जोड़ा हूँ केस आया ये बारे की विचार ने की हल होने चाहिए यहोजी चीज़ों के की होना चाहिए कि यहोजी घटनावान ना वापरन की अजक इन्नी छोटी उम्र के मुंडे कुड़ियों की उन्होंने दिमाग के हैगा की लगता है कि आही उम्र रह गई साढ़े को यहोजे काम करने लिए आशियां करने या ये काम व्डे बाद भी कर सकते असी पहले स्टैबलिश हो जाइए सैटल हो जाइए पढ़ाई कर लिए उस बाद भी हो सकते हैं सो यहोजा विशा रखते हैं और यह भी एक अवेयर करने वाला विषय है ये साडे वास्ते सोचने वाला विषय ता कि यहोजी घटनावान अगे तो जड़ियाँ ना हो हाँ जी सत श्री अकाल जी तुसीं आउंदे रहो जी जी सत श्री अकाल जी 510 एरिया कोड सत श्री अकाल जी हैलो ध्यान फोन वाल नहीं है जी मैं बेनती करता मैं कॉलों का सिलसिला शुरू कर दिता तो ध्यान फोन वाल रखिए तो अपनी ज़्यादा वधिया गल है जी हैलो जी हाँ जी सत सुंदर सिंह जी सत श्री अकाल जी बस कृपा जी कृपा आशीर्वाद बस तुहाडा परमात्मा की कृपा जी लाई इन्हें दिहाड़ी ਚੜ੍ਹ ਗਿਆ
ਤੇ ਵੈਲਿਊ ਘਟ ਗਈ ਪੈਸੇ ਦੀ। ਫਿਲਮਾਂ 20 25 ਲੱਖ ਚ ਪਹਿਲਾਂ ਬਣਦੀ ਸੀ, ਹੁਣ ਤਾਂ 3-3 ਕਰੋੜ ਚ ਇੱਕ ਫਿਲਮ ਬਣਦੀ, 4-4 ਕਰੋੜ ਚ। ਬਿਲਕੁਲ ਹਾਂਜੀ ਤੇ ਟੈਕਨ ਬਾਕੀ ਸਾਰਾ ਕੁਝ ਹੀ ਉਦਾਂ ਦਾ ਰੇਟ ਰੂਟ ਹੁਣ ਸਾਰਿਆਂ ਦੇ ਹੀ ਵੱਧ ਗਏ। ਅਸੀਂ ਦੇਖੀਏ ਤੇਲ ਦੀ ਗੱਲ ਕਰ ਲਈਏ, ਕੋਈ ਗਰੋਸਰੀ ਦੀ ਗੱਲ ਕਰ ਲਈਏ, ਕੋਈ ਜਿਹੜਾ ਹੁਣ ਮਠਿਆਈ ਦੀ ਗੱਲ ਕਰ ਲਈਏ, ਪਹਿਲਾਂ 6-7 ਡਾਲਰ ਦੀ ਸੀ ਹੁਣ 11-12 ਡਾਲਰ ਦੀ ਪਾਉਣ ਆਉਂਦੀ ਆ, ਸਾਰਾ ਕੁਝ ਹੀ ਵੱਧ ਗਿਆ। ਮਾੜਾ ਹੋਰ ਰੱਖੋ, ਮਾੜਾ ਹੋਰ ਰੱਖੋ। ਹਾਂਜੀ ਸੁਰਿੰਦਰ ਸਿੰਘ ਜੀ, ਅੱਛਾ ਇਹ ਪੰਜਾਬ ਦੇ ਵਿੱਚ ਘਟਨਾ ਵਾਪਰੀ ਆ ਤੇ ਇਹਦਾ ਕੀ ਕਾਰਨ ਹੋ ਸਕਦਾ? ਇੰਨੀ ਛੋਟੀ ਉਮਰ ਦੇ ਵਿੱਚ ਕੀ ਨਿਆਣੇ ਦਿਮਾਗ 'ਚ ਗੱਲਾਂ ਆ ਸਕਦੀਆਂ, ਕੀ ਇਹਨਾਂ ਤੋਂ ਬਚਾਅ ਹੋ ਸਕਦਾ? ਬਸ ਇੱਕ ਤਾਂ ਦੇਖੋ ਦੇਖੀ ਬਹੁਤ ਹੈ ਜੀ ਅੱਗੇ ਵੀਰੇ, ਜਿਹੜਾ ਇੱਕ ਇੰਟਰਨੈਟ ਆ ਗਿਆ, ਜਿਹੜਾ ਹੁਣ ਹਰੇਕ ਬੱਚੇ ਕੋਲ ਫੋਨ ਹੈ, ਨਿੱਕੇ ਨਿੱਕੇ ਨਿਆਣੇ ਫੋਨ ਤੋਂ ਬਿਨਾਂ ਰੋਟੀ ਨਹੀਂ ਖਾਂਦੇ। ਉਹ ਫਿਰ ਗਾਹਾਂ ਆਪਾਂ ਨੂੰ ਉਹਨਾਂ ਨਹੀਂ ਪਤਾ ਜਿੰਨਾ ਇਹਨਾਂ ਨੂੰ ਫੋਨਾਂ ਦਾ ਪਤਾ ਬੱਚਿਆਂ ਨੂੰ, ਹੈ ਨਾ। ਉਹ ਇੱਕ ਅਲੱਗ ਚੀਜ਼ ਹੈ ਜੀ ਫੋਨਾਂ ਦੀ, ਇਹ ਜਿਹੜਾ ਪਿੰਡਾਂ ਦੇ ਵਿੱਚ, ਪੰਜਾਬ ਦੇ ਪਿੰਡਾਂ 'ਚ ਇੱਕ ਆ ਹੁਣ 15 ਸਾਲਾਂ ਦੀ ਕੁੜੀ ਹੈ, 16-17 ਸਾਲਾਂ ਦਾ ਮੁੰਡਾ, ਕੀ ਕਹੋਗੇ? ਮੁੰਡਾ ਮਾਰਤਾ ਇਕੱਲਾ ਅਸੀਂ ਘਰ ਦਿੰਦਾ ਕਰੰਟ ਲਾ ਕੇ ਮਾਰਤਾ। ਉਹੀ ਮੈਂ ਤੁਹਾਨੂੰ ਦੱਸਦਾ ਵੀ ਇਹ ਵੀ ਇੰਟਰਨੈਟ ਦੀ ਵਜ੍ਹਾ ਹੈ ਨਾ, ਇੱਕ ਦੂਜੇ ਨੂੰ ਅੱਗੇ ਮਿਲਣ ਦੇ ਕੀ ਸਾਧਨ ਹੁੰਦੇ ਸੀ, ਕਦੋਂ ਕਿਤੇ ਵੇਲੇ ਕਿਤੇ ਰੁਕੇ ਰੱਕੇ ਚੱਲੇ ਸੀ। ਪਹਿਲਾਂ ਤਾਂ ਉਦਾਂ ਕਿਤੇ ਲੋਕ ਚੌਕੇ ਕੁਛ ਨਹੀਂ ਹਾਂ ਭੇਜਦਾ ਹੋਊ ਕਿਸੇ ਨੂੰ, ਮਾੜਾ ਹੋਰ ਹੋਰ ਕੀ ਕਰਦਾ ਰੱਖੋ ਜੀ। ਸੁਰਿੰਦਰ ਸਿੰਘ ਜੀ, ਤੇ ਚਲੋ ਪਰਮਾ, ਇਹਦਾ ਹੱਲ ਕੀ ਹੈ ਜੀ? ਕਿਵੇਂ ਬਚਾਅ ਹੋ ਸਕਦਾ? ਕਿਵੇਂ ਨਿਆਣੇ, ਮਾਪਿਆਂ ਦਾ ਕਿਤੇ ਨਾ ਕਿਤੇ ਹੈਗਾ, ਮਾਪਿਆਂ ਨੂੰ ਕੁਛ ਕਰਨਾ ਚਾਹੀਦਾ ਕਿ ਨਿਆਣਿਆਂ ਨੂੰ ਸਮਝਣਾ ਚਾਹੀਦਾ? ਹੱਲ ਹੁਣ ਇੱਦਾਂ ਜੱਗੀ ਵੀਰ, ਇੱਕ ਤਾਂ ਸਾਡਾ ਸਟੇਟਸ ਵੱਧ ਗਿਆ, ਦੂਜਾ ਮਹਿੰਗਾਈ ਬਹੁਤ ਵੱਧ ਗਈ ਆ, ਹਰੇਕ ਬੰਦਾ ਨੱਠਾ ਹੀ ਫਿਰਦਾ, ਉਹਦੇ ਕੋਲ ਟਾਈਮ ਹੀ ਹੈ ਨੀਗਾ। ਤੇ ਨਾ ਅੱਜ ਕੱਲ੍ਹ ਉਹ ਜਿਹੜਾ ਅੱਗੇ ਚੁੱਲ੍ਹਿਆਂ ਮੋਹਰੇ ਬਹਿ ਕੇ ਰੋਟੀ ਖਾਂਦੇ ਹੁੰਦੇ ਸੀ, ਇਕੱਠੇ ਬਹਿ ਕੇ ਗੱਲਾਂ ਕਰਦੇ ਹੁੰਦੇ ਸੀ, ਉਹ ਸਾਰਾ ਕੁਛ ਹੀ ਵਿਖਰ ਗਿਆ ਹੁਣ। ਮਤਲਬ ਗੱਲਬਾਤ ਤਾਂ ਕੋਈ ਹੁੰਦੀ ਹੀ ਨਹੀਂ, ਉੱਥੇ ਵੀ ਤੁਸੀਂ ਚੱਲ ਜਾਓ, ਇੱਥੇ ਵੀ ਦੇਖ ਲਓ ਆਪਾਂ ਕਿੰਨਾ ਕੁ ਪਰਿਵਾਰ 'ਚ ਬਹਿ ਕੇ ਗੱਲਾਂ ਬਾਤਾਂ ਕਰਦੇ ਹਾਂ, ਕਿਤੇ ਐਵੇਂ ਮਿਲਦਾ ਨਹੀਂ, ਟਾਈਮ ਹੀ ਨਹੀਂ ਮਿਲਦਾ। ਤੁਸੀਂ ਆਉਣਾ ਰਾਤ ਨੂੰ 9 ਵਜੇ ਜਾਂ 10 ਵਜੇ ਜਾਂ ਘਰ ਵੜਨਾ, ਸਵੇਰ ਨੂੰ ਫਿਰ ਵੇਲੇ ਸਿਰ ਤੁਰ ਪੈਣਾ ਵਾਸਤਾ ਚੱਕ ਕੇ, ਇੱਦਾਂ ਨਿਆਣੇ ਆਪਣੇ ਕੰਮਾਂ ਨੂੰ ਦੌੜੇ ਫਿਰਦੇ, ਹੈ ਨਾ। ਨਹੀਂ ਇੱਧਰਲਾ ਉੱਧਰਲਾ ਫਰਕ ਹੈ ਜੀ, ਇੱਧਰਲਾ ਬੱਚਿਆਂ ਦਾ ਵੀ ਫਰਕ ਹੈ, ਬੱਚਿਆਂ ਦੇ ਉਸ ਤਰ੍ਹਾਂ ਦੀ ਚੀਜ਼ ਇੱਧਰ ਨਹੀਂ ਬਾੜੀ ਨਜ਼ਰ ਦੇਖਣ ਨੂੰ ਮਿਲਦੀ ਸਾਡੇ ਪੰਜਾਬੀਆਂ 'ਚ, ਗੱਲ ਕਰੀਏ ਜਿਹੜਾ ਪੰਜਾਬ ਦੇ ਵਿੱਚ ਮਾਹੌਲ ਹੈ। ਨਹੀਂ ਫਿਰ ਤਾਂ ਕਾਨੂੰਨ ਨਹੀਂ ਨਾ ਜਾਂਦਾ, ਸਾਡੇ ਦਾ ਕਾਨੂੰਨ ਹੈ ਨਹੀਂ ਗਾ, ਉੱਥੇ ਤਾਂ ਕਾਨੂੰਨ ਆਪ ਕਰਾਉਂਦੇ। ਕਈ ਲੋਕ ਇੱਦਾਂ ਕਹਿ ਕੇ ਜੇ ਬਿਲ ਤਕੜੇ ਬੰਦੇ ਕਾਨੂੰਨ ਤੋਂ ਬਚ ਜਾਂਦੇ, ਮਾੜੇ ਫਸ ਜਾਂਦੇ, ਇੱਥੇ ਕਾਨੂੰਨ ਹੈ ਸਭ ਲਈ ਇੱਕੋ ਜਿਹਾ, ਹੈ ਨਾ। ਚਲੋ ਮਿਹਰਬਾਨੀ ਜੀ, ਇੱਥੇ ਕਾਨੂੰਨ ਦੀ ਗ੍ਰਿਫਤ ਹੈ। ਤੇ ਜਿਹੜਾ ਕਾਨੂੰਨ ਦਾ ਜਿਹੜਾ ਅੱਜ ਕੱਲ੍ਹ ਹੋਇਆ, ਇਹ ਕਹਿੰਦੇ ਹੀਰ ਆਖਦੀ ਰਾਂਝਿਆ ਗੱਲ ਸੁਣ ਲੈ, ਮੇਰਾ ਚਿੱਤ ਬੜਾ ਘਬਰਾਉਂਦਾ ਜੀ, ਇਸ ਤੋਂ ਵੱਧ ਕੀ ਹੋਣਾ ਗਰਕ ਬੰਦਾ ਭਰਾ ਭਾਰ ਆਹ ਨਾਲ ਧੋਖਾ ਕਮਾਉਂਦਾ ਜੀ, ਕਰ ਹੋਏ ਵਿਸ਼ਵਾਸ ਹੈ ਜਿਸ ਉੱਤੇ ਸ਼ਖਸ ਕਿਸੇ ਨਜ਼ਰ ਆਮਦਾ ਜੀ, ਮਿਹਨਤ ਕੱਛ ਦੇ ਭੁੱਖੇ ਸੌਣ ਬੱਚੇ, ਮਿਹਨਤ ਕੱਛ ਦੇ ਭੁੱਖੇ ਸੌਣ ਬੱਚੇ, ਪਰ ਬਿੱਲ ਰੱਜ ਕੇ ਖਾਮਦਾ ਜੀ। ਹੁਣ ਰਹੀ ਨਾ ਕੋਈ ਬਖਤ ਖਾਲਸ, ਝੂਠ ਸੱਚ ਨੂੰ ਹੇਠ ਦਬਾਮਦਾ ਜੀ, ਜੇਕਰ ਚੌਂਕੀ ਦੇ ਬਿਆਨ ਪਾ ਕੇ, ਜੇਕਰ ਚੌਂਕੀਦਾਰ ਭਿਆਲ ਪਾ ਕੇ ਬਿਨਾਂ ਖੌਫ ਦੇ ਲੁੱਟ ਮਚਾਮਦਾ ਜੀ, ਬੋਪਰ ਆਏ ਹਰ ਯੁੱਗ ਵਿੱਚ ਇੱਥੇ, ਸੁਗਰਾਤ ਹਿੱਸੇ ਜ਼ਹਿਰ ਆਮਦਾਈ, ਸੁਗਰਾਤ ਦੇ ਹਿੱਸੇ ਹੀ ਜ਼ਹਿਰ ਆਮਦਾਈ। ਬਹੁਤ ਮਿਹਰਬਾਨੀ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਆਉਂਦੇ ਰਹੋ, ਦੁਬਾਰਾ ਕਾਲ ਮੈਂ ਔਨ ਕੀਤੀ ਹੈ ਜੀ। ਹੈਲੋ, 510 ਏਰੀਆ ਕੋਡ, ਨਹੀਂ ਧਿਆਨ ਜੀ ਫੋਨ ਵੱਲ। ਹੈਲੋ ਜੀ, ਸਤਿ ਸ਼੍ਰੀ ਅਕਾਲ, ਗੁਰਦੀਪ ਸਿੰਘ ਸੰਦਰ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਹਾਂਜੀ, ਕੀ ਦੇਖੋ ਜੋ ਸੁਰਿੰਦਰ ਭਾਅ ਜੀ ਨੇ ਦੱਸਿਆ ਜੀ, ਉਹਨੂੰ ਮੈਂ ਦਰਾਉਣਾ ਨਹੀਂ ਚਾਹੁੰਦਾ, ਬਿਲਕੁਲ ਠੀਕ ਗੱਲ ਨਹੀਂ ਕਹੀ ਆ। ਉਹਨਾਂ ਨੇ ਮਸਲਾ ਬਹੁਤ ਇੱਕਦਮ ਤੁਹਾਡੇ ਮਿਲਣੀ ਹੋ ਜਾਂਦੀ, ਅੱਗੇ ਬਹੁਤ ਚੱਕਰ ਚੁੱਕਰ ਲਾਉਣੇ ਪੈਂਦੇ ਸੀ, ਰੁਕੇ ਰੱਖੇ ਬਹੁਤ ਔਖਾ ਸੀਗਾ। ਬਾਕੀ ਇਹਦਾ ਹੱਲ ਇਹ ਹੈ ਕਿ ਪੇਰੈਂਟ ਨਹੀਂ, ਇੰਨੀ ਛੋਟੀ ਉਮਰ ਵਾਲੇ ਦੀ ਅਸੀਂ ਗੱਲ ਕਰਦੇ, ਰੁਕਿਆ ਰੱਖਿਆ ਦੀ ਵੀ ਗੱਲ, ਮੇਰਾ ਨਹੀਂ ਖਿਆਲ ਵੀ ਇੰਨੀ ਛੋਟੀ ਉਮਰ ਦੇ ਵਿੱਚ ਕੋਈ ਰੁਝਾਨ ਹੋਏਗਾ ਉਸ। ਨਹੀਂ ਨਹੀਂ, ਛੋਟੀ ਉਮਰ ਦੇ ਵਿੱਚ ਦੇਖੋ ਜੀ, 14-15 ਸਾਲਾਂ ਤੋਂ ਹੀ ਬੱਚੇ ਦੇ ਦਿਮਾਗ ਦੇ ਵਿੱਚ ਜਦੋਂ ਤੁਸੀਂ ਗਾਣੇ ਏਦਾਂ ਦੇ ਸੁਣਦੇ ਆ, ਪ੍ਰੋਗਰਾਮ ਏਦਾਂ ਦੇ ਦੇਖਦੇ ਆ, ਆਪਣੇ ਸੀਨੀਅਰ ਬੱਚਿਆਂ ਨੂੰ ਪਿਆਰ ਕਰਦੇ ਦੇਖਦੇ ਆ, ਸਾਰਾ ਹਵਾ ਉੱਤੇ ਆਉਵੇ ਤਾਂ ਛੋਟੇ ਬੱਚੇ ਵੀ ਸਿੱਖ ਜਾਂਦੇ ਨਾ। ਛੋਟੇ ਬੱਚੇ ਦੇਖੋ ਇਹ ਡਰੱਗ ਕਰਨਾ ਵੀ ਸਿੱਖਦੇ ਆ, ਕਿੱਦਾਂ ਸਿੱਖਦੇ ਆ, ਬੜਿਆਂ ਨੂੰ ਦੇਖ ਕੇ। ਹਾਂ, ਬੜਿਆਂ ਨੂੰ ਦੇਖ ਕੇ, ਬੜੇ ਜਿਹੜੇ ਆ ਉਹ ਛੋਟਿਆਂ ਨੂੰ ਜਲਦੀ ਭਰਮਾ ਲੈਂਦੇ ਆ, ਕਿਉਂਕਿ ਬੜੇ ਜਿਹੜੇ ਬੱਚੇ ਹੁੰਦੇ ਆ ਨਾ, ਦੇਖੋ ਜੇ ਬੱਚੇ ਦੀ ਹਮੇਸ਼ਾ ਪੇਰੈਂਟ ਨੂੰ ਦੇਖਣਾ ਚਾਹੀਦਾ ਕਿ ਸਾਡਾ ਬੱਚਾ ਕਿਤੇ ਆਪਣੇ ਹਾਣ ਦੇ ਤੋਂ ਬੜੇ ਨਾਲ ਤਾਂ ਨਹੀਂ ਖੇਲ ਰਿਹਾ ਜੀ। ਬਹੁਤ ਡੇਂਜਰਸ ਹੈ ਬੱਡੇ ਨਾਲ, ਕਿਉਂਕਿ ਵੱਡਾ ਹੀ ਉਹਨੂੰ ਸਭ ਕੁਛ ਪਤਾ ਹੁੰਦਾ, ਉਹੀ ਛੋਟੇ ਆਪਣੇ ਹਾਣਦਿਆਂ ਬੱਚਿਆਂ ਤੇ ਖੇਲਣਾ ਚੰਗਾ ਹੁੰਦਾ। ਹਾਂਜੀ, ਨਹੀਂ ਜਿੱਥੇ ਚਲੋ ਵੱਡਿਆਂ ਨਾਲ ਜੇ ਬਹਿਣ ਉੱਠਣ ਦਾ ਇੱਕ ਫਾਇਦਾ ਕਿ ਗਲੀਆਂ ਗੱਲਾਂ ਜ਼ਿਆਦਾ ਸਿੱਖਣ ਨੂੰ ਮਿਲਦੀਆਂ, ਉੱਥੇ ਖਰਾਬ ਹੋਣ ਦੇ ਵੀ ਜ਼ਿਆਦਾ ਚਾਂਸ ਉਹਨਾਂ ਵੱਡਿਆਂ ਕੋਲੋਂ ਮਿਲਦੀਆਂ ਜਿਹੜੇ ਬਜ਼ੁਰਗ ਆ। ਇਹਨਾਂ ਬੱਚਿਆਂ ਜਿਹੜੇ ਬੱਚੇ ਵੱਡੇ ਆ ਉਹ ਬਿਲਕੁਲ ਬਹੁਤ ਘੱਟ, 5-7-10 ਸਾਲ ਦੇ ਫਰਕ ਨਾਲ ਜਿਹੜੇ ਖੇਡਦੇ ਨੇ ਤੇ ਉਹ ਖਤਰਨਾਕ ਆ। ਹਾਂ,
ਠੀਕ ਹੈ ਜੀ। ਉਹ ਦੱਸ ਦਿੰਦੇ ਆ ਕਿ ਜਰਦਾ ਕਿੱਦਾਂ ਖਾਣਾ, ਆ ਕਿੱਦਾਂ ਖਾਣਾ, ਜਾਂ ਤੂੰ ਵੀ ਲਾ ਲਾ ਏਦਾਂ। ਇਹ ਤਾਂ ਹੀ ਇਸ਼ਕਬਾਜ਼ੀ ਹੈ, ਇੱਥੇ ਵੀ ਇਹੀ ਚੱਲਦਾ। ਸਭ ਸਕਾ ਉਸ ਬੱਚੇ ਦੇਖ ਪਰ ਬਹੁਤ ਮੰਦਭਾਗੀ ਕਰਨਾ, ਬਹੁਤ ਮੰਦਭਾਗੀ ਮੰਦਭਾਗੀ ਪੇਰੈਂਟਿੰਗ ਜਿਹੜੇ ਹੈ ਨਾ, ਬੱਚਿਆਂ ਨੂੰ ਟਾਈਮ ਨੀ ਮਿਲਦਾ। ਸੁਰਿੰਦਰ ਭਾਜੀ ਨੇ ਠੀਕ ਕਿਹਾ, ਲੋਕਾਂ ਕੋਲ ਟਾਈਮ ਹੀ ਹੈ ਨੀ, ਲੋਕ ਪੈਸੇ ਪਿੱਛੇ ਦੌੜਦੇ ਆ, ਔਰ ਨੌਕਰੀਆਂ ਹੈ ਨੀ। ਇਹ ਅਸੀਂ ਜਿਵੇਂ ਕਹਿ ਦਿੰਦੇ ਹਾਂ ਜੀ ਸੁੰਦਰ ਸਾਹਿਬ, ਕਿ ਇਹ ਵਿਹਲਾ ਮਨ ਸ਼ੈਤਾਨ ਦਾ ਘਣ ਹੁੰਦਾ। ਜਦੋਂ ਬੱਚਾ ਇਕੱਲਾ ਹੁੰਦਾ ਉਹਦੇ ਦਿਮਾਗ 'ਚ ਵੀ ਇੱਦਾਂ ਪੁੱਠੇ ਸਿੱਧੇ ਖਿਆਲ ਫਿਰ ਬਹੁਤ ਆਉਂਦੇ। ਜੇ ਨਾਲ ਪਰਿਵਾਰ ਦੇ ਵਿੱਚ ਹੈ, ਗੱਲਾਂ ਬਾਤਾਂ 'ਚ ਬਿਜ਼ੀ ਆ, ਤਾਂ ਫਿਰ ਇਹ ਚੀਜ਼ਾਂ ਦਿਮਾਗ ਦੇ ਵਿੱਚ ਨਹੀਂ। ਪਹਿਲਾਂ ਚਾਚੇ ਤਾਂ ਤੋਂ ਵੀ ਡਰਦੇ ਸੀ ਨਾ ਬੱਚੇ, ਅਸੀਂ ਜਦੋਂ ਬਾਹਰ ਜਾਂਦੇ ਸੀ ਅਸੀਂ, ਕਿਉਂਕਿ ਹੁਣ ਨਹੀਂ ਹੈ ਦੇਖਣਾ ਤਾਂ ਚਾਚੇ ਤਾਂ ਮੁੰਡਿਆਂ ਨੇ ਕਹਿਣਾ ਉਹ ਚਾਚੇ ਦਾ ਖਿਆਲ ਰੱਖੋ, ਕਿਤੇ ਉਹ ਨਾ ਇੱਧਰ ਨੂੰ ਆ ਜਾਏ। ਹਾਂਜੀ ਹਾਂਜੀ, ਉਦੋਂ ਚਾਚੇ ਤਾਂ, ਹੁਣ ਚਾਚੇ ਤਾਂ ਤੋਂ ਕੌਣ ਡਰਦਾ, ਮਾਂ ਬਾਪ ਤੋਂ ਨਹੀਂ ਕੋਈ ਡਰਦਾ। ਬਹੁਤ ਬਹੁਤ ਮਿਹਰਬਾਨੀ, ਚਲੋ ਜੀ ਥੈਂਕ ਯੂ, ਬਹੁਤ ਮਿਹਰਬਾਨੀ ਜੀ। ਨਾਲ ਨਾਲ ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਹੋਵਾਂਗੇ ਅਤੇ ਕਾਲਾਂ ਸਿਲਸਿਲਾ ਜਾਰੀ ਰੱਖਾਂਗੇ। ਅਸੀਂ ਹੁਣ ਕੋਸ਼ਿਸ਼ ਕਰਿਆ ਕਰਨੀ ਹੈ ਕਿ ਇਹ ਬ੍ਰੇਕ ਜਿਹੜੀ ਥੋੜ੍ਹੀ ਜਲਦੀ ਲੈ ਲਿਆ ਕਰੀਏ, ਤਾਂ ਕਿ ਅਖੀਰ ਦੇ ਵਿੱਚ ਵੀ ਇੱਕ ਦੋ ਕਾਲਾਂ ਭੁਗਤਾ ਸਕੀਏ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਇੱਕ ਅੱਧੀ ਕਾਲ ਹੋਰ ਲੈ ਲੈਂਦੇ ਹਾਂ, ਪਰ ਸਮਾਂ ਜਿਹੜਾ ਥੋੜ੍ਹਾ ਜਿਹਾ ਬਚਿਆ ਜ਼ਰੂਰ ਉਹਦਾ ਲਾਹਾ ਲੈਣਾ ਚਾਹੀਦਾ। ਗੁਰਮੇਲ ਸਿੰਘ ਜੀ ਧੀਰ ਸਾਹਿਬ ਸਾਡੇ ਨਾਲ ਫੋਨ ਲਾਈਨ 'ਤੇ ਨੇ। ਧੀਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣਾਂ ਭਰਾਵਾਂ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ ਚਾਹਾਂਗਾ ਥੋੜ੍ਹੀ ਅਪਡੇਟ ਕਰ ਦਿਓ ਜੀ, ਫਿਰ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ, ਥੋੜ੍ਹਾ ਜਿਹਾ ਸਮਾਂ ਆਪਣੇ ਕੋਲ, ਦੋ ਤਿੰਨ ਮਿੰਟ। ਹਾਂਜੀ, ਪਹਿਲਾਂ ਤਾਂ ਮੈਂ ਤੁਹਾਡਾ ਥੈਂਕ ਯੂ ਕਰਦਾ ਤੁਸੀਂ, ਕਿਉਂਕਿ ਜਰਨੈਲ ਘੁੰਮਣ ਸਾਹਿਬ ਦਾ ਨਾਮ ਬੜਾ ਸੁਣਿਆ ਸੀ ਤੁਸੀਂ, ਅੱਜ ਇਹਨਾਂ ਦੀ ਗੱਲਬਾਤ ਸੁਣਾਈ, ਬਹੁਤ ਚੰਗਾ ਲੱਗਿਆ। ਬਹੁਤ ਸਾਰੀਆਂ ਕੈਸਟਾਂ ਜਿੰਨੀਆਂ ਸੁਪਰ ਡੁਪਰ ਹੁੰਦੀਆਂ ਸੀਗੀਆਂ ਜੀ, ਹਿੱਟ ਸਾਰੀਆਂ ਸਾਰੀਆਂ ਛਣਕਾਟੇ ਛਣਕੂਟੇ ਸਭ। ਅਤੇ ਸਾਡੇ ਕੈਨੇਡਾ ਦੇ ਵਿੱਚ ਬੜੇ ਜ਼ੋਰ ਸ਼ੋਰ 'ਤੇ ਇਲੈਕਸ਼ਨ ਚੱਲ ਰਹੀ ਆ ਅਤੇ ਹੈਲੋ ਜੀ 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 ਤੁਹਾਡੀ ਆਵਾਜ਼ ਆ ਰਹੀ ਹੈ। ਸੰਡੇ ਨੂੰ ਇੱਥੇ ਸਾਡੇ ਲੰਡਨ ਜਿਹੜਾ ਸ਼ਹਿਰ ਆ ਅੰਟੇਰੀਓ ਦੇ ਵਿੱਚ, ਜਦੋਂ ਆਪਾਂ ਟਰਾਂਟੋ ਨੂੰ ਜਾਈਏ ਆਪਣੇ ਵਿੰਡਰ ਅਤੇ ਡੈਟਰੋਇਟ ਵੱਲ 180 ਮੀਲ 'ਤੇ ਟਰਾਂਟੋ ਤੋਂ ਸ਼ਹਿਰ ਆ ਵੈਸਟ ਵੱਲ, ਉੱਥੇ ਕੁਛ ਇੱਕ ਬੰਦੇ ਨੇ ਪੱਥਰ ਮਾਰਿਆ ਸੀ ਜਸਟਿਨ ਟਰੂਡੋ 'ਤੇ, ਪਹਿਲੀ ਵਾਰੀ ਹੋਇਆ ਕੈਨੇਡਾ ਦੇ ਵਿੱਚ। ਔਰ ਸਾਰੇ ਸਾਰੇ ਲੀਡਰਾਂ ਨੇ ਅਤੇ ਲੋਕਾਂ ਨੇ ਵੀ ਇਸ ਦੀ ਬਹੁਤ ਘੋਰ ਨਿੰਦਿਆ ਕੀਤੀ ਸੀ। ਦੂਸਰੀ ਗੱਲ ਜਿਹੜੇ ਲਿਬਰਲ ਆ, ਮੈਂ ਤੁਹਾਨੂੰ ਦੱਸਾਂ, ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਜਿਹੜੇ ਡੀ ਸੀ ਵੱਲ ਸਰਦਾਰ ਹਰਜੀਤ ਸਿੰਘ ਘੁੰਮਾ, ਸਰਦਾਰ ਹਰਜੀਤ ਸਿੰਘ ਸੱਜਣ ਡਿਫੈਂਸ ਮਿਨਿਸਟਰ, ਉਹ ਵੀ ਜਿੱਤ ਜਾਣਗੇ। ਅੱਛਾ, ਫਿਰ ਜਿਹੜੇ ਆਪਣੇ ਐਨ ਡੀ ਪੀ ਦੇ ਲੀਡਰ ਨੇ ਬਰਨਬੀ ਤੋਂ ਸਰਦਾਰ ਜਗਮੀਤ ਸਿੰਘ, ਉਹਨਾਂ ਨੇ ਪੱਕਾ ਹੀ ਜਿੱਤ ਜਾਣਾ। ਅੱਛਾ, ਅਤੇ ਹੁਣ ਜਿਹੜੇ ਇੱਕ ਹੋਰ ਆਪਣੇ ਬੰਦੇ ਆ ਸੁੱਖ ਧਾਲੀਵਾਲ, ਉਹ ਵੀ ਚੰਗਾ ਕੰਮ ਕੀਤਾ, ਉਹਨਾਂ ਨੇ ਵੀ ਜਿੱਤਿਆ ਲਿਬਰਲ ਪਾਰਟੀ ਦੇ ਵਿੱਚੋਂ ਆ। ਤੇ ਉੱਧਰ ਲਿਬਰਲ ਦੀਆਂ ਮਤਲਬ ਉੱਥੇ ਐਨ ਡੀ ਪੀ ਦੀਆਂ ਜਿਹੜੀਆਂ ਉਹ ਜਿਹੜੀਆਂ ਪਹਿਲਾਂ ਸੀਟਾਂ ਸੀ ਉਹ ਹੀ ਜਿੱਤ ਜਾਣਗੇ। ਸਾਡੇ ਅੰਟੇਰੀਓ ਦੇ ਵਿੱਚ ਇੱਥੇ ਵੀ ਕਾਫੀ ਪੋਜੀਸ਼ਨ ਚੰਗੀ ਆ ਲਿਬਰਲ ਦੀ ਤੇ ਐਨ ਡੀ ਪੀ ਦੀ, ਕੰਜ਼ਰਵੇਟਿਵ ਥੋੜਾ ਪਿੱਛੇ ਨੇ ਤੇ ਕਿਊਬਕ ਦੇ ਵਿੱਚ ਲਿਬਰਲ ਥੋੜੀ ਆਪਾਂ ਤੇ 32% ਲਿਬਰਲ ਆ ਤੇ ਤਕਰੀਬਨ 30% ਕੰਜ਼ਰਵੇਟਿਵ ਆ, ਤੇ ਜਿਹੜੀ ਹੈਗੀ ਆ ਆਪਣੀ ਐਨ ਡੀ ਪੀ ਉਹ 20% ਤੇ ਆ। ਅੱਛਾ, ਰਲ ਮਿਲ ਕੇ ਬਣੂਗੀ। ਚਲੋ ਚਲੋ, ਆਪਣਾ ਸਮਾਂ ਇਹਦਾ ਸਮਾਪਤ ਹੋ ਗਿਆ ਜੀ, ਬਾਕੀ ਗੱਲ ਕੱਲ ਕਰਾਂਗੇ। ਸਾਡੇ ਵੀ ਇੱਥੇ ਗਵਰਨਰ ਦੀ ਰੀਕਾਲ ਪਾਈ ਸੀ ਟਰੰਪ ਸਾਹਿਬ ਦੀ ਪਾਰਟੀ ਵਾਲਿਆਂ ਦੇ ਬੰਦਿਆਂ ਨੇ, ਹਾਲਾਂਕਿ ਅਗਲੇ ਸਾਲ ਇਲੈਕਸ਼ਨ ਹੈਗੀ, ਰੀਕਾਲ ਪਾ ਕੇ ਮੇਰੇ ਖਿਆਲ 29 ਮਿਲੀਅਨ ਪਤਾ ਨਹੀਂ ਕਿੰਨੇ ਖਰਚਾ ਹੋਇਆ, ਅਤੇ ਉਹ ਨਹੀਂ ਜਿਹੜੇ ਪੁਰਾਣਾ ਗਵਰਨਰ ਹੈਗਾ ਡੈਮੋਕਰੇਟ ਦਾ, ਉਸੇ ਨੂੰ ਲੋਕਾਂ ਨੇ ਹਜੇ ਰੱਖਿਆ, 66% ਵੋਟਾਂ ਪਈਆਂ ਉਹਨੂੰ। ਚਲੋ, ਬਹੁਤ ਤੁਹਾਡਾ ਧੰਨਵਾਦ ਜੀ, ਬਾਕੀ ਗੱਲ ਕਰਾਂਗੇ। ਹਾਂਜੀ, ਥੈਂਕ ਯੂ, ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਉਮੀਦ ਕਰਦੇ ਹਾਂ ਅੱਜ ਪ੍ਰੋਗਰਾਮ ਤੁਹਾਨੂੰ ਵਧੀਆ ਲੱਗਿਆ ਹੋਏਗਾ। ਈਮੇਲ ਕਰ ਸਕਦੇ ਹੋ ਕਿਸੇ ਵੀ ਗੱਲਬਾਤ jaggi@jasbroadcasting.com ਜਾਂ ਫਿਰ info@jasbroadcasting.com। ਫੇਸਬੁੱਕ, ਟਵਿੱਟਰ ਤੋਂ ਇਲਾਵਾ ਵਟਸਐਪ ਨੰਬਰ, ਨਾਲ ਮੇਰਾ ਸੈੱਲ ਨੰਬਰ ਹੈ ਜੀ 209-450-33-62, ਕਿਤੇ ਵੀ ਸੰਪਰਕ ਕਰ ਸਕਦੇ ਹੋ। ਮਿਸ ਐਂਡ ਮਿਸਿਸ ਪੰਜਾਬਣ ਪ੍ਰੋਗਰਾਮ ਹੋਣ ਜਾ ਰਿਹਾ, ਯੂਬਾ ਸਿਟੀ ਨਗਰ ਕੀਰਤਨ ਆ ਰਿਹਾ, ਕੋਈ ਵੀ ਸਪੋਂਸਰ ਕਰਨਾ ਚਾਹੁੰਦੇ ਹੋ ਲਾਈਵ ਟੈਲੀਕਾਸਟ ਨੂੰ ਤੁਸੀਂ, ਤਾਂ ਜ਼ਰੂਰ ਸੰਪਰਕ ਕਰੋ ਸਪੋਂਸਰਸ਼ਿਪ ਵਾਸਤੇ 209-450-33-62। ਅਖੀਰ ਦੇ ਵਿੱਚ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਖੁਸ਼ ਰਹੋ, ਖੁਸ਼ ਰੱਖੋ, ਰੱਬ ਰਾਖਾ, ਜੀਵੇ ਪੰਜਾਬ, ਜੀਵੇ ਪੰਜਾਬੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਪਾਣੇ ਸਰਬੱਤ ਦਾ ਭਲਾ।